जसरी देख रहे हो मैं केपी सिंह टू द पॉइंट में स्वागत करता। सुमेह सैनी के जिन्ने भी मामले सामने आ रहे उन्होंने एक खास चीज़ साढ़े को सामने आ रही, वह खास चीज़ सामने आ रही है कि जोड़े खाखी वाले है खुद वादा माफ गवाह बन की तैयारी में कुछ ज़्यादा बन के है। सवाल यह हैगा कि मुल्तानी कांड तो बाद बैबल कला गोलीकांड भी यह सारी तस्वीर सामने आ चुकी है, सुनवाई अजे बाकी है। प्रदीप सिंह वादा माफ गवाह बन सकेगा कि नहीं बन सकेगा, फैसला हो जाएगा, अदालत फैसला कर देगी। पर साडा सवाल यह है कि खाकी ये खुलासे करेगी तो खादी की करेगी। फरीदकोट अदालत में जी सुनवाई हुई है उस तो बाद वकीलों ने की किया पहले सुन ली। उस भी प्रदीप सिंह इंस्पैक्टर जिहड़ा सरकारी गवाह बनाने की जिहड़ी एप्लीकेशन दी है प्रदीप सिंह इंस्पैक्टर ने जिहड़ी सैट भी उन्हें सरकारी गवाह बनाने लई तैयार है, पर असीं उहदे विच ओबजैक्शन दित्ते रेशम सिंह वल्लों भी वह मेन गवाह है जिहड़ा भी उत्थे बैबल कांड च होया गोली चली है जाली एफ आई आर बनी है जिहड़ी जिप्सी च गोली मारी है उहदे च जिम्मेवार हैगा प्रदीप सिंह, तो इहनूं सरकारी गवाह नहीं बनाया जा सकता, तो इस दे उल्टा इहनूं सज़ा होनी चाहीदी है। जिहड़े अज्ज कुंवर विजय प्रताप आई जी आए ने कोर्ट च आए सी, आके उन्होंने जिहड़ी उहदी एविडेंस होई 164 दी स्टेटमेंट उहदी होई सी प्रदीप सिंह इंस्पैक्टर दी, उह आके उन्होंने सारी स्टडी कीती। वो स्टडी तां करनी पैंदी कि उस उन्होंने प्रोसीक्यूशन दी फेवर च दित्ती है जां अगेंस्ट दित्ती है, वो उन्होंने स्टडी की उस स्टेटमेंट के मुताबिक उन्होंने कोर्ट नूं कहता कि जिहड़ी स्टेटमेंट है बिल्कुल सही दित्ती है। की हुण अगली तरीक कोई जिहड़ी नैक्सट डेट है अगले मंगलवार की है, जज साहब ने ऑर्डर करना है कि उन्होंने कंसीडर करना है कि ये अपरूवर जिहड़ी है एडमिट करनी जां नहीं करनी। बड़ा सवाल एको पूछा जाएगा इस डिबेट में, बड़ा सवाल यह पूछा बैबल कला गोलीकांड में सैनी की एंट्री का सियासी मतलब की है। इस सवाल से बहस होगी, पैनल साडा मौजूद है, उन्होंने तारुफ करा रहे हैं हरदीप सिंह किंगरा कांग्रेस से बुला रहे हैं, जय सिंह रोड़ी एमएलए ने आम आदमी पार्टी के, सत श्रीकाल जी, प्रोफेसर मनजीत सिंह पोलिटिकल एनालिस्ट ने अकाली दल सद्या से वो आए नहीं गए, तो बाकी मैं उन्होंने सारे का स्वागत करते हैं। सब तो पहला सवाल जय सिंह रोड़ी तुम्हें करना चाहूँगा जे मेरी आवाज़ थोड़े तक पहुँची है, जय सिंह रोड़ी ये बैबल कला गोलीकांड में समेत सैनी का नाम बोलने का मतलब की है? रोड़ी मेरी आवाज़ नहीं पहुँचती भी थोड़े तक, चलो मैं हरदीप सिंह किंगरा थोड़े को आ रहा। किंगरा साहब ये कहा जा रहा है कि 18 पन्नों की जी सीलबंद रिपोर्ट सी उसनों खोल लिया गया, जोड़ा प्रदीप सिंह का बयान सगा उस एस आई टी है जी प्रदीप सिंह के हक में भुगतती दिखाई दी पी है, तो समेत सैनी के परमराज उमरा नंगल के खिलाफ भुगतती दिखाई दी पी है। हरदीप सिंह किंगरा इंदा कानूनी मतलब की है तो सियासी मतलब की है, दोनों समझा दो किंगरा साहब। देखो सियासी मतलब तो यह कोई नहीं कड़ना चाहिए क्योंकि जोड़ा केस है के पी ओ सब जुडिस है कोर्ट के कचहरी के प्रदीप ने बयान दिता है, प्रदीप भी अक्यूज है एक, उन्हें बयान दिता है वादा माफ गवाह बनने का 18 पेज की उसकी स्टेटमेंट है, लेकिन वादा माफ गवाह कोई ता ही बन दिता जाता है जे प्रोसीक्यूशन उन्हें हाँ करे। प्रोसीक्यूशन हाँ की लड़ इस करके है कि वादा माफ गवाह किसी बनाने का कोई मतलब नहीं जो केस में थोड़े तो स्ट्रेंथ नहीं मिलती, तो सो इस करके मानयोग जज साहब ने जोड़ा उन्होंने कंवर विजय प्रताप सिंह सद्या कि तुम आके यदि स्टेटमेंट देख लो और यदि स्टेटमेंट जो थानू तो प्रोसीक्यूशन ठीक लगती है फिर यह जो फैसला असी दे देंगे। यू विल एक्चुअली वर्डिंग यूज की है कि प्लीज अटेंड द कोर्ट टू फैसिलिटेट द डिसीजन मेकिंग, क्योंकि जे कोई कोई वादा माफ गवाह बनता है तो वह फायदा ही नहीं होंगे प्रोसीक्यूशन को, तो उस वादा माफ गवाही का कोई मतलब नहीं होंगे गा, बंदा आपकी जान बचाने वास्ते भी यहोजा काम कर सकता है। सो स्ट्रोंग एविडेंस देने का मतलब ही वादा माफ गवाह होंगे और प्रोसीक्यूशन शुड एक्सैप्ट इट कि हाँ साडा केस ये स्ट्रोंग होंगे। कंवर विजय प्रताप सिंह ने कहा कि दो बंदे जिहड़े ने उहदे च जिम्मेवार ने सुवेद सिंह सैनी ते एक परमराज सिंह उरमा नंगल उस वेले दे जिहड़े कमिश्नर सी लुधियाणा दे, जे तुहानू याद होवे के पी शुरू शुरू दे विच जदों इसे इशू दे उत्ते क्योंकि मैं फरीदकोट नूं बिलोंग करदा मेरे नाल इत्थे सारा इंसीडेंट होया और उस दिन असीं लाइव देख रहे सी बहुत सारिया चीज़ा जिहड़ियां लाइव, अजकल तां हरेक बंदे कोले कैमरा है, सो इस करके किसी का झूठ बोलना जिहड़ा वह बड़ा मुश्किल हो जाता है इहो जी पब्लिक जिहड़ी है किसी डिस्टर्बेंस के उत्ते। तो उदों भी मैं कहा सीगा कि परमराज उमरा नंगल कमिश्नर लुधियाणा ने जे सुवेद सिंह सैनी ने उन्होंने इस करके उत्थे भेजा सीगा कमिश्नर कोले कुछ जुडिशियल पावर ने तो उन्होंने यह नहीं पता कि जुडिशियल पावर एक्सरसाइज होंदिया ने टेरीटोरीयल एरिए दे विच, दे विल बी एप्लीकेबल ओनली लुधियाणा डिस्ट्रिक्ट, यह नहीं हो सकता कि परमराज उमरा नंगल कमिश्नर जिथे भी जाए उत्थे कमिश्नर होएगा,
क्योंकि उत्थे कमिश्नर का रूल लागू नहीं हुंदा। इस करके जिहड़ी गोली चलाउण दी पावर सी जां कोई भी पुलिस नूं लाठी चलाउण दी पावर सी ओह लोकल मजिस्ट्रेसी कोले सी। इस करके लोकल मजिस्ट्रेट ने हुक्म दिता कि नहीं दिता, यह कई गल्लां बाकी बिना वर्दी तो परमराज सिंह उमरा नंगल उस दिन बिना वर्दी तो सी चिट्टे कुर्ते पजामे च। हुण देखो ये तो है नहीं, तुसीं कह सकदे कि मैनूं सारी दुनिया पछाणदी है जाणदी है कि मैं आई जी हाँ। थोड़े फील्ड ऑपरेशन दे विच थोड़े स्टार इस करके लाए जांदे आ तुहाडे, ईवन इत्थों तक कि तुहाडे मैटेलिक स्टार नहीं लाए जांदे, दूजे लाए जांदे बुणे हुए ताकि डिग ना पैण, लोगों को पता लगे कि तुसीं हो कौन। केंगरा साहब केंगरा साहब जानदे हो भी देख सकदे केंगरा साहब तुहानूं कुर्ते पजामे च है और ओह ऐ तुरिया फिरदा जिवें कोई गल ही कोई नहीं की। ठीक केंगरा साहब तुहानूं बड़ी डिटेल च जानकारी, केंगरा साहब मैनू पता इस गल का, तुहानू बड़ी डिटेल च जानकारी है, तुहाडा इलाका हुआ तुसीं आप भी कह रहे हो। मेरा सवाल है किंगरा साहब, प्रदीप सिंह नूं हुण सरकार है जिहड़ी उह गुनहगार नहीं मानदी पई, इहदा मतलब इही होया? नहीं नहीं नहीं, देखो वादा माफ गवाह जिहड़ा बंदा जिहड़े बंदे अक्यूज्ड है ना उही बन सकदा, पर उहदे च इह होणा चाहीदा कि मैं कुछ चीज़ां दा गवाह हैगा, मैं अखीं वेखियां हुंदियां पर मैं उहदा भागीदार नहीं हाँ, पर मैं कुछ कर नहीं सकदा सी क्योंकि करन वाले बंदे मेरे तों सीनियर सी। चरणजीत सिंह एसएसपी जो भी करता सी उमरा नंगल दे कहण ते या सुरेश सिंह सैनी दे कहण ते ओदे वास्ते प्रदीप दा अहम रोल ए सीगा कि प्रदीप ओ जानदा सी कि की कीता। ठीक है, लेकिन ओ इक रीडर की कर सकदा, कुछ नहीं कर सकदा। किंगरा साहब मेरा सवाल इस करके सीगा कि खाखी ने उत्थे गोली चलाई, खाखी ही ओदे खिलाफ गवाही दऊगी, खादी की करूगी सर? जिन्हां जिन्हां बारे तुसीं बयान दिंदे सी सर जदों इलैक्शन सी, तुसीं बयान दिंदे सीगे उस खादी बारे? नहीं नहीं, खादी बारे देखो कि खादी बारे बयान देंगे सी, मैं देखो के पी जी खादी है ना, जो भी यूनीफॉर्म्ड बंदा हैगा वो उत्ते एक सिविलियन अथॉरिटी बड़ी जरूरी है। दुनिया के लेड प्रिंसीपल है कि नो यूनीफॉर्म परसन विल बी द फाइनल अथॉरिटी इन डिसाइडिंग ऑन एनी एक्शन ऑन लॉ एंड ऑर्डर एंड एनी एक्शन इन वॉर, देयर विल हैव वॉर डिसीजन आर टेकन बाय पीपल जेडे कि यूनीफॉर्म च नहीं होंगे। खाखी ने खाखी नूं ऑर्डर दिता ते गोली चल गई, खादी ने खाखी नूं ऑर्डर नहीं दिता? नहीं नहीं, खादी ने खाखी नूं ऑर्डर, देखो मैं तुहानूं हुणे तां कह के गया कि ऑर्डर तां खादी तों ही आया होएगा क्योंकि कोई भी पुलिस ऑफिसर इस गल दे उत्ते इह नहीं कह सकदा कि मैं फाइनल अथॉरिटी हाँ। फाइनल अथॉरिटी होम मिनिस्टर है, फाइनल अथॉरिटी चीफ मिनिस्टर है, कि पर चीफ मिनिस्टर ते होम मिनिस्टर जे गोली चलाउण दी इजाजत दिंदे है या ऑर्डर दिंदे है तां ओह ऑर्डर इनलीगल है क्योंकि किसे मुख्यमंत्री कोले किसे होम मिनिस्टर कोले पावर नहीं है डीजी नूं कहण दी कि तुसीं गोली चला दिओ। असीं सरकारां च इही काम कीता, किसे कोले कोई पावर नहीं है। ठीक है सर, ओह पावर जिहड़ी है या तां कमिश्नरेट सिस्टम होवे ओहदे कोले पुलिस कमिश्नर कोले होवेगी या फिर मजिस्ट्रेटी सिस्टम होवे तां तहसीलदार कोले हो सकदी है, एमएलए कोले नहीं हो सकदी ओह पावर। ठीक ठीक है सर, ठीक है। रोड़ी साहब मेरी आवाज आ रही हुण तुहाडे तक? नहीं नहीं आ रही, लगता रोड़ी साहब तक आवाज़ नहीं मेरी जा रही। अकाली दल वैसे साढ़े को नहीं है। प्रोफेसर मनजीत सिंह सर, एक बड़ा साधारण सवाल है, खाकी के खिलाफ खाकी खुलासे करेगी, खादी की करेगी? नहीं नहीं, बिल्कुल ठीक है, जी किंगरा साहब जिन्नी भी गल कर रहे वो कर रहे कानूनन गल। मैं थोड़ी जी गल करदा धरातल से हो रहा, जो डी जी पी किने हुक्म दिता कि तुम मुल्तानी का इस तरह कुट कुट के मर्डर कर दो और बाद 29 साल लभो भी ना, और सीबीआई तो सीबीआई उन्होंने पूरी इनकुआरी करके 2008 से छड़ भी देवे, और किन्ने होर काम आ। सीबीआई ने एक होर केस काढ लिया जिहड़ा वो कारोबारी दे तीन जाने ने वो आप जिहड़ा मिस्टर विनोद कुमार ते अशोक कुमार उन्हां दा जीजा ते जिहड़ा मुख्तियार सिंह आरोपी करते, ये कानून च लिखिया सीगा भी ये कानून पढ़ के कीता किसी ने? इत्थे ना खादी किसी कोई पुछती है ना खाकी पुछती है, जेदा जिस तरह दाल आता उंज चलता। ये रूल सत्ता का तुसी आपां सारिया ने देखिया पिछले 50-60 साल, किंगरा जी ने भी देखे है कि कोई इन्हां दी भी उम्र आ ते मेरी भी उम्र 19 हैगी है, की कुछ इत्थे नहीं होया जिस तरह एक्चुअली चलता। पर इस केस च जिहड़ा नवां मोड़ आया मैनूं ते ओह लगदा कि सुखबीर बादल नूं ते प्रकाश सिंह बादल हुणां नूं इस तों बचण दा इक बहुत वड्डा मौका, जिन्नी राजनीति अज तक हो रही सीगी इन्हां नूं फाहे टंगो, इन्हां नूं एक पासे करो, इन्हां ने अज करता सारी दी सारी जानी उन्हां नूं तीजे नंबर ते पहुंचाउण वाला आही गए सीगा। पर जिहड़ी हुण हीरिंग होई है उन्हें तो साफ ही कर दिता, इस करके इहदे पिछे राजनीति की आ उह ते नहीं मैं जे कोई अपने तौर ते कह सकदा, उह ते किंगरा साहब दस सकदे उह पार्टी दे नाल इन्हां नूं जे कोई कंसोल लगी होवे किंगरा साहब नहीं दसणगे, पर समझ लई किंगरा साहब नहीं दसणगे। नहीं नहीं, मैं क्यों नहीं दसांगा, जे कोई सच्चाई होएगी तो मैं दसांगा। चलो ठीक है, एक छोटा ब्रेक ले लां सर, वापस आऊंगा, पूछूंगा मैं सवाल तुहाडे तों भी खाकी
खाकी के खुलासे करेगी, खादी की करेगी? सवाल बड़ा साधारण पूछ रहे हैं। जो प्रोफेसर मनजीत सिंह कह रहे हैं कि बहबल कला गोलीकांड एक अजिहा मोड़ आ गया जिथे यूं लगता पाया कि जिहड़ा सियासी हुक्म से जिहड़े कहे जा रहे थे वो सियासी हुक्मां नूं पासे रख के सिर्फ खाकी के इर्द गिर्द सब कुछ चलेगा। वापस आ रहे हैं, बड़ा सवाल असं पूछ रहे हैं इस डिबेट में, बहबल कला गोलीकांड में सैनी की एंट्री का सियासी मतलब की है? मेहमान साडा मौजूद है हरदीप सिंह किंगरा। सर तुम कह रहे थे कि मैं दसूँगा, आम आदमी पार्टी के साडा जय सिंह रोड़ी सके पर उन्होंने कंटैक्ट साडा स्थापित नहीं हो पा रहा, उन्हें माफ़ी चाहते हैं असं। हाँ जी हरदीप सिंह किंगरा, तुम कहते भी जे मैं लगता हो कोई सियासत है कोई तत् हो मैं दसूँगा जरूर। सर हरदीप सिंह किंगरा, साफ गोई नाल बोल सकते हो कि ये पूरा रोड मैप है 2022 के लिए तैयार किया जा रहा, बोल सकते हो? नहीं कोई नहीं नहीं बिल्कुल, देखो इस तरह के रोड मैप नहीं तैयार होंगे गए। रोड मैप जो तैयार होना होगा तो ये जी जितों भी यदि ट्रेल जाती है जितों ती उतों ती इन ले जाना पवेगा। तुम ये क्यों सोची जाने कि ट्रेल यदि बंद हो गई है? जो कल देखो वादा माफ गवा, यह बहुत चंगी गल है, इट्स ए गुड ट्रेंड। पुलिस के देखो लोहे नू लोहा कट सकता है, पुलिस ने जो कोई क्राइम किया तो वो गवाह पुलिसमैन ही बन गए और वादा माफ गवाह जोड़े है ज़्यादा जे बंदे बन गए। हो सकता कल सुमेध सिंह सैनी कहते कि मैंने प्रकाश सिंह बादल ने कहा गोली चलाओ या उत्थे गोली चलवाओ, एक ही पता लगना है? ये तो उदो पता लगेगा जो अगे जाके गल बधेगी, ट्रेल जाती कितने है। देखो मैं तुम्हें अगे भी बहुत बारी किया टीवी पर बैठ के, मौजूदा सरकार बहबल कलां ते बरगाड़ी जड़ा उत्थे बेअदबी हुई है ये गुनाहगारा कदे माफ़ी करन दे विच हथ नहीं पाएगी, चाहे वह सियासतदान है चाहे वह पुलिस वाले है चाहे वह सिविलियन है। ये एदा सेंसिटिव इशू है, सिख धर्म के नाल जुड़िया होया है, सिखां दे इमोशन दे नाल जुड़िया होया है। इस दे विच जिहड़ा भी इंसान किसी नूं बचाउण दी कोशिश करेगा चाहे वह प्रदीप है चाहे वह चरणजीत शर्मा है चाहे वह कोई सियासतदान है, जिहड़ा किसी नूं बचाउण दी कोशिश करेगा वह अपने आप खत्म हो जाएगा इहदे विच। हाँ जे कोई आप मर के किसी नूं बचाउणा चाहुंदा है या आप बर्बाद होकर किसी नूं बचाउणा चाहुंदा है दैन ही इज मोस्ट वेलकम, पर इहदे विच बचेगा नहीं जे किसी नूं बचाया। असली मोर कृष्ण भगवान सिंह हरा दा नाम याद है तुहानूं? कृष्ण भगवान सिंह दे परिवार दे विच जिहड़ी पहलां तो थोड़ी त्रेड़ सीगी वो इस केस नाल उस त्रेड़ दा भी फायदा चक्कण दी कोशिश कीती जा रही है। वो मामला रेशम सिंह उन्हां दा भरा है जिहड़ा ते पुत्र है सुखराज, उन्हां दे विचाले त्रेड़ दा भी फायदा चक्कण दी कोशिश कीती जा रही है। सर हरदीप सिंह किंगरा, मैं इहनूं सियासी रोड मैप क्यों ना समझा? नहीं नहीं देखो सियासी रोड मैप तो यह इतों तक ही है कि ये इंसाफ जोड़ा पीपल दोज यू आर रिस्पोंसिबल उन्होंने दे विल बी ब्रॉट टू जस्टिस, उन्होंने प्रति इंसाफ होएगा। बाकी जो उस परिवार की गल हैगी है देखो परिवार के दे उत्ते असर होंगे है शुरू शुरू कल वो जो उन्होंने एप्लीकेशन दी है तो मानयोग अदालत ने बर्खास्त कर दी एप्लीकेशन, वो मुद्दा दबिया गया। वो पिछे मैं नहीं कहता वो पिछे कई सियासतदान भी होंगे, लोकल वेस्टर्न इंटरेस्ट भी होंगे, कई पुलिस वाले भी हैगी है ना सियासत हैगी है ना सर? अब बिल्कुल होंगे, बिल्कुल होंगे, मैं नहीं कहता नहीं होंगे। चलो कितने जाके एक्सेप्ट किया ना जी कितने सियासत हैगी है? प्रोफेसर मनजीत सिंह नहीं नहीं हैगी बिल्कुल ठीक ठीक है। प्रोफेसर मनजीत सिंह सवाल उही है जिहड़ा तुसी जिहड़ा कह रहे सी मोड़ किहड़े ते पहुंचिया, मोड़ सर यह सामने आ रहा है कि खाकी ने गोली चलाई, खाकी ने हुक्म दिते ते खाकी ही जिम्मेवार है, खादी का सर कोई रोल नहीं हैगा। प्रोफेसर मनजीत सिंह तुसी भी पहला क्लैरिफाई कर चुके हो, प्रोफेसर मनजीत सिंह तुहानूं लगता कि ये अदालती मामला कानूनी कार्रवाई दे विच सारा कुछ चल रहा है असी इस रिजल्ट जाके पहुंच गए जिहड़ी गल तुसी कह रहे हो? प्रोफेसर मनजीत सिंह देखो के पी सिंह सानू इंज लगता कि अदालतां हमेशा दुध दा दुध पानी दा पानी कर दिंदियां, ये बिल्कुल साडी मिस परसैप्शन मिसकनसैप्शन हैगी है। अदालतों च भी उ कुछ चलता जो समाज में चलता है, ये कि उत्थे दा तौर तरीके होर तरीके दे हुंदे आ, वह हर एक चीज़ नूं कानून का तड़का ला के फिर गल करते हैं, असी सीधी सीधी गल करते हैं जां कुछ साइकोलॉजिकल डायमेंशन लैके करते हैं। कित्थे सियासत किहड़े पड़ा ते सियासत के पी सिंह नहीं सीगी की जिहड़ा सच्चे डेरा सच्चे सौदे नूं माफ़ी देना वह सियासत नहीं सीगी की ये मजारे होना उहदे विरुद्ध सियासत नहीं सी, फिर उहदे ते गोली चलणी वह सियासत नहीं सी, सारा कुछ होया उहदा हिस्सा ही हैगा और सियासत तो ही अगे सियासत तुरी जानी है। पांच साल किसी केस नूं जिहड़ा कि पुलिस वालियां ने गोली चलाई होवे वर्दी च गोली चलाई होवे पता भी होवे कि किहड़े पुलिस वाले वह केस नूं डिसाइड करदे लग जांदे, सियासत नहीं तो की हैगा। हुण मैं तो इसे गल नूं समझदा आं कि पहली सरकार नूं किसी ना किसी तरीके नाल इह वड्डी राहत आ। मेरा ख्याल है कि जिहड़ी इह सारे आपां बाहां चुक चुक के नारे मारदे सीगे टीवी चैनलां दे उत्ते कि
ਕਦੋਂ ਜਿਹੜਾ ਆ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਜੇਲ੍ਹ ਦੀਆਂ ਸਲਾਖਾਂ ਪਿੱਛੇ ਦੇਖਾਂਗੇ ਤਾਂ ਹੀ ਸਾਡੇ ਸੀਨੇ ਨੂੰ ਠੰਡ ਪਊਗੀ। ਪਰ ਜਿਹੜਾ ਹੁਣ ਸਾਡੇ ਸਾਹਮਣੇ ਅੱਜ ਅਖਬਾਰਾਂ 'ਚ ਆਇਆ, ਕੱਲ੍ਹ ਜੋ ਅਦਾਲਤ ਵਿੱਚ ਹੋਇਆ, ਉੱਥੋਂ ਤੇ ਐਂ ਲੱਗਦਾ ਕਿ ਉਹਨਾਂ ਨੂੰ ਬਿਲਕੁਲ ਹੀ ਉਹ ਬਾਰ ਬਾਰ ਅੱਗਿਓਂ ਇਹ ਜਵਾਬ ਦਿੰਦੇ ਸੀ ਸੁਖਬੀਰ ਬਾਦਲ ਜਾਂ ਉਹਨਾਂ ਦੇ ਬੁਲਾਰੇ, ਇਹ ਕਹਿੰਦੇ ਸੀ ਅਸੀਂ ਤੇ ਕਹਿੰਦੇ ਛੇਤੀ ਫੈਸਲਾ ਕਰੋ, ਅਸੀਂ ਕਦੋਂ ਕਹਿੰਦੇ ਹਾਂ, ਅਸੀਂ ਤੇ ਕਹਿੰਦੇ ਜੇਲ੍ਹਾਂ 'ਚ ਸੁੱਟੋ, ਤੁਸੀਂ ਕਿਉਂ ਨਹੀਂ ਕਰਦੇ? ਇਸ ਦਾ ਜਵਾਬ ਤੁਹਾਡੇ ਕੋਲ ਕਿੰਗਰਾ ਜੀ ਹੈਗਾ ਕਿ ਸਾਡੇ ਦਿਨ ਉੱਪਰ ਤੁਸੀਂ ਕਿਉਂ ਲਾਏ? ਨਹੀਂ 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 ਕੋਈ ਨਹੀਂ, ਜਵਾਬ ਤੇ ਹਰ ਗੱਲ ਦਾ ਹੋਊਗਾ, ਜਵਾਬ ਤੇ ਹਰ ਗੱਲ ਦਾ ਜ਼ਰੂਰ ਹੋਊਗਾ ਕਿਉਂਕਿ ਹੁੰਦਾ ਹੀ ਹੈਗਾ। ਸਵਾਲ ਇਹ ਹੈ ਕਿ ਇਹ ਕੁੰਵਰ ਵਿਜੇ ਪ੍ਰਤਾਪ ਸਿੰਘ, ਮੈਂ ਇੰਨੇ ਕੁ ਹਵਾਲੇ ਨਾਲ ਕਹਿ ਸਕਦਾ ਹਾਂ ਕਿ ਪਿਛਲੇ ਸਾਲ ਜਨਵਰੀ ਫਰਵਰੀ 'ਚ ਆਲਮੋਸਟ ਸਾਰੀ ਰਿਪੋਰਟ ਤਿਆਰ ਕਰੀ ਬੈਠੇ ਸੀ, ਹੁਣ ਤੱਕ ਉਹਦੇ ਤੇ ਕਿਉਂ ਇੰਤਜ਼ਾਰ ਕੀਤਾ ਜਾ ਰਿਹਾ? ਕਿਹੜੀ, ਉਹਨੂੰ ਵੀ ਕਰੋਨਾ ਲੱਗ ਗਿਆ ਰਿਪੋਰਟ ਨੂੰ? ਕੁਛ ਨਹੀਂ ਹੋਇਆ, ਇਸ ਮੋੜ ਤੇ ਹੀ ਪਹੁੰਚਣਾ ਸੀਗਾ ਜਿੱਥੇ ਇਹ ਪਹੁੰਚ ਗਿਆ। ਔਰ ਇਹਦਾ ਸਿੱਧਾ ਸਿੱਧਾ ਅਸਰ ਹੁਣ ਆਮ ਆਦਮੀ ਪਾਰਟੀ ਤੇ ਪੈਣਾ। ਜੇ ਰੋਣੀ ਸਾਹਿਬ ਹੁੰਦੇ ਤਾਂ ਚੰਗਾ ਹੁੰਦਾ, ਉਹ ਜਵਾਬ ਦਿੰਦੇ, ਉਹ ਹੁਣ ਕਿਉਂਕਿ ਨਹੀਂ ਹੈਗੇ। ਪਰ ਇਹ ਖੇਲ ਜਿਹੜੀ ਚੱਲਦੀ ਆ ਦੋ ਧੜਿਆਂ ਦੇ ਵਿਚਾਲੇ, ਬੀਜੇਪੀ ਅਕਾਲੀ ਦਲ ਇੱਕ ਪਾਸੇ ਤੇ ਕਾਂਗਰਸ ਇੱਕ ਪਾਸੇ, ਉਸ ਖੇਲ ਨੂੰ ਦੁਬਾਰਾ ਮਜ਼ਬੂਤ ਕਰਨ ਵੱਲ ਇਹ ਜਿਹੜਾ ਸਾਰਾ ਵਰਡਿਕਟ ਆ ਉਹਦੀ ਤਿਆਰੀ ਮੈਨੂੰ ਲੱਗ ਰਹੀ ਹੈ। ਹੋਰ ਇਹਦੇ 'ਚੋਂ ਕੁਛ ਨਹੀਂ ਹੈ, ਇਹ ਟੈਕਨੀ ਥੋਰੈਟੀਕਲੀ ਠੀਕ ਆ, ਲੀਗਲੀ ਠੀਕ ਤੁਸੀਂ ਬੋਲ ਰਹੇ ਹੈ ਕਿੰਗਰਾ ਜੀ, ਕਿ ਇੰਜ ਅੱਡ ਕਿਵੇਂ ਹੋ ਸਕਦਾ, ਇੰਜ ਮੈਜਿਸਟਰੇਟ ਕਿਵੇਂ ਹੋ ਸਕਦਾ, ਇੰਜ ਪੁਲਿਸ ਆਪਣੇ ਆਪ ਤੇ ਕਿਵੇਂ ਕਰ ਸਕਦੀ ਹੈ ਜਦ ਤੱਕ ਖਦਰ ਨਹੀਂ? ਇਹ ਹੁੰਦਾ ਵੀ ਹੈ ਤੇ ਨਹੀਂ ਵੀ ਹੈ, ਇਸ ਕਰਕੇ ਤੁਹਾਨੂੰ ਪੂਰਾ ਸੱਚ ਕਦੋਂ ਪਤਾ ਲੱਗੂਗਾ, ਕਿਵੇਂ ਲੱਗੂਗਾ? ਇਹ ਤੇ ਜਿਵੇਂ ਲਾਉਣਾ ਚਾਹੁੰਦੇ ਹੋਣਗੇ ਜੋ ਹਾਕਮ ਆ, ਜੋ ਰੂਲਿੰਗ ਹੈਗੇ ਆ, ਜੇ ਉਹ ਸੱਚ ਪਤਾ ਲਾਉਣਾ ਚਾਹੁੰਦੇ ਹੋਣਗੇ ਤੇ ਰੀਆ ਦੇ ਜਿਹੜੇ ਫੋਨਾਂ 'ਚੋਂ ਕੱਟੇ ਗਏ, ਵਟਸਐਪ ਕਿਤੇ ਉੱਡ ਅੱਡ ਗਏ ਫੋਨ ਵੀ ਤੋੜ ਦਿਓ ਤਾਂ ਵੀ ਲੱਭ ਕੇ ਲਿਆਉਣਗੇ। ਤੁਸੀਂ ਇੱਕ ਸ਼ਬਦ ਬੋਲਿਆ ਪਿਆ ਸਮਜੀਤ ਸਿੰਘ, ਪੂਰਾ ਸੱਚ, ਪੂਰਾ ਸੱਚ ਸ਼ਬਦ ਦੇ ਨਾਲ ਇਹ ਮਾਮਲਾ ਰਾਮ ਰਹੀਮ ਤੱਕ ਪਹੁੰਚੇਗਾ 2022 ਤੱਕ ਜਾਂ ਨਹੀਂ? ਕਿਉਂਕਿ ਰਾਮ ਰਹੀਮ ਬਾਰੇ ਪਹਿਲਾਂ ਹੀ ਡਿਮਾਂਡ ਹੋ ਚੁੱਕੀ ਆ। ਇਹ ਦੇਖੋ, ਇਹ ਤੇ ਮੈਂ ਤੁਸੀਂ ਥੋੜ੍ਹਾ ਜਿਹਾ ਇਹੋ ਜਿਹਾ ਪੰਡਤਾਂ ਵਾਲਾ ਕੰਮ ਕਰ ਲੈਂਦੇ ਹਾਂ, ਮੈਨੂੰ ਇਹ ਲੱਗਦਾ ਉਹਦੇ ਤੱਕ ਜਿਨ੍ਹਾਂ ਨੇ ਪਹੁੰਚਣਾ ਸੀ ਉਹ ਤੇ ਪਹਿਲਾਂ ਹੀ ਪਹੁੰਚੇ ਹੋਏ ਆ। ਹੁਣ ਉਸ ਗੱਲ ਨੂੰ ਹੌਟ ਪੋਟੈਟੋ ਨੂੰ ਦੁਬਾਰਾ ਹੱਥ ਪਾਉਣਾ, ਸਿੱਧੇ ਤੌਰ ਤੇ ਹਰ ਕੋਈ 10 ਵਾਰੀ ਸੋਚਦਾ ਵੀ ਉਹਦਾ ਸਰ ਪੰਡਤ ਵੀ ਨਹੀਂ ਦੱਸ ਸਕਦੇ, ਸਰ ਪੱਤਰਕਾਰ ਦੱਸ ਸਕਦੇ ਆ, ਸਿਆਸੀ ਪੰਡਤ ਭਲਾ ਹੀ ਦੱਸ ਦੇਣ ਕੁਛ, ਪੱਤਰਕਾਰ ਦੱਸ ਸਕਦੇ ਆ ਕੀ ਹੋ ਰਿਹਾ। ਹਾਂ ਪ੍ਰਸਮਜੀਤ ਸਿੰਘ ਬੋਲੋ। ਬਿਲਕੁਲ, ਕਹਦੇ ਪੂਦੇ ਲੈਣ ਦੀ ਗੱਲ ਜ਼ਰੂਰ ਚੱਲੀ ਸੀਗੀ ਤੇ ਉਹਦਾ ਖਮਿਆਜਾ ਜੋ ਨਿਕਲਿਆ ਤੁਹਾਡੇ ਸਾਹਮਣੇ ਆ। ਹੁਣ ਜੇ ਫੇਰ ਕਿਸੇ ਨੇ ਉਸੇ ਹਾਟ ਪੋਟੈਟੋ ਨੂੰ ਹੱਥ ਪਾਉਣਾ ਤੇ ਮੂੰਹ ਸਾੜਨਾ ਤੇ ਸਾੜ ਲਓ। ਚਲੋ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਬਾਅਦ ਵਾਪਸ ਆਊਂਗਾ। ਬਹਿਬਲ ਕਲਾ ਗੋਲੀਕਾਂਡ ਵਿੱਚ ਸੈਣੀ ਦੀ ਐਂਟੀ ਦਾ ਸਿਆਸੀ ਮਤਲਬ ਕਿ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਖਾਕੀ ਖਾਕੀ ਦੇ ਖੁਲਾਸੇ ਕਰੇਗੀ, ਖਾਦੀ ਕੀ ਕਰੇਗੀ। ਪਰ ਸਵਾਲ ਇਹ ਹੈ, ਖਾਦੀ ਜੋ ਕਰ ਰਹੀ ਹੈ ਉਹ ਸਭ ਕੁਝ ਤੁਹਾਡੇ ਸਾਹਮਣੇ ਹੈ। ਇੱਕ ਰੋਡ ਮੈਪ ਤਿਆਰ ਕੀਤਾ ਜਾ ਰਿਹਾ, ਇੱਕ ਪੰਥਕ ਏਜੰਡਾ ਜਿਹੜਾ ਉਹ ਪੰਜਾਬ ਦੀ ਜਨਤਾ ਦੇ ਅੱਗੇ ਰੱਖਿਆ ਜਾਵੇਗਾ ਅਤੇ ਇਹ ਦੱਸ ਦੂਗਾ ਕਿ ਕਿਹੜੀ ਕਿਹੜੀ ਸਿਆਸਤ ਆ ਉਸ ਵਿੱਚ ਪਾਰਟੀਸਪੇਟ ਕਰੇਗੀ ਅਤੇ ਕਿਹੜੀ ਧਿਰ ਆ ਜਿਹੜੀ ਉਸ ਨੂੰ ਇਸ ਦਾ ਨੁਕਸਾਨ ਵੀ ਹੋਵੇਗਾ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਇਸ ਚਰਚਾ ਵਿੱਚ, ਬਹਿਬਲ ਕਲਾ ਗੋਲੀਕਾਂਡ ਵਿੱਚ ਸੈਣੀ ਦੀ ਐਂਟਰੀ ਦਾ ਸਿਆਸੀ ਮਤਲਬ ਕੀ ਹੈ? ਪ੍ਰਸਮਜੀਤ ਸਿੰਘ, ਤੁਸੀਂ ਇੱਕ ਸ਼ਬਦ ਵਰਤਿਆ ਸੀ ਪੰਡਤ, ਮੈਂ ਉਸ ਸ਼ਬਦ 'ਤੇ ਦੁਬਾਰਾ ਨਹੀਂ ਜਾ ਰਿਹਾ ਗਾ, ਪਰ ਜੋ ਸਾਡੀ ਸਿਆਸੀ ਸਮਝ ਜਾਂ ਤੁਹਾਡੇ ਵਰਗੇ ਪੋਲੀਟਿਕ ਐਨਲਿਸਟ ਸਾਨੂੰ ਸਮਝਾਉਂਦੇ ਆ, ਸਾਨੂੰ ਇਉਂ ਲੱਗਦਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਿਸ ਤਰੀਕੇ ਨਾਲ ਕਾਰਵਾਈ ਅੱਗੇ ਵਧਾਈ ਜਾ ਰਹੀ ਹੈ ਉੱਥੋਂ ਇਹ ਸਾਬਤ ਹੋ ਰਿਹਾ ਕਿ ਇਸ ਪੂਰੇ ਮਾਮਲੇ ਨੂੰ ਜਿਹੜੇ ਹੋਰ ਮੁੱਦੇ ਹੈਗੇ ਆ ਉਹ ਪਾਸੇ ਰੱਖ ਕੇ ਇਸ ਪੂਰੇ ਮਾਮਲੇ ਨੂੰ ਅੱਗੇ ਵਧਾਇਆ ਜਾਊਗਾ ਅਤੇ ਅਖੀਰ 'ਤੇ ਕਹਿ ਦਿੱਤਾ ਜਾਊਗਾ ਕਿ ਜੋ ਅਸੀਂ ਮੈਨੀਫੈਸਟੋ 'ਚ ਵਾਅਦਾ ਕੀਤਾ ਸੀਗਾ ਅਸੀਂ ਪੂਰਾ ਕਰ ਦਿੱਤਾ? ਇਹ ਦੇਖੋ, ਇਹ ਤੇ ਜ਼ਰੂਰ ਲੱਗਦਾ ਆ ਮੈਨੂੰ ਤੇ ਇਹ ਵੀ ਉਮੀਦ ਆ ਕਿ ਜਿਹੜਾ ਸੁਮੇਧ ਸਿੰਘ ਸੈਣੀ ਦੇ ਉੱਤੇ ਇੱਕ ਮੁਲਤਾਨੀ ਵਾਲਾ ਕੇਸ ਆ ਉਸ ਨੂੰ ਵੀ ਜਿਸ ਢੰਗ ਨਾਲ ਹੈਂਡਲ ਕੀਤਾ ਜਾ ਰਿਹਾ। ਹੁਣ ਉਹ ਵੀ 29 ਸਾਲਾਂ ਬਾਅਦ ਦੇਖੋ ਝਾੜ ਝੂੜ ਕੇ ਆ ਗਿਆ, ਉੱਥੇ ਵੀ ਦੋ ਵਾਅਦਾ ਮਾਫ ਪੈਟਰਨ ਤੇ ਇੱਕੋ ਹੀ ਆ, ਉੱਥੇ ਵੀ ਦੋ ਵਾਅਦਾ ਮਾਫ ਗਵਾਹ ਜਿਹੜੇ ਬਣ ਗਏ ਆ ਤੇ ਉਹਨਾਂ ਨੇ ਇੰਨਾ ਚਿਰ ਚੁੱਪ ਰਹੇ, ਉਹ ਇੰਨੇ ਸਾਲ ਚੁੱਪ ਰਹੇ, ਉਹ ਕਿਵੇਂ? ਚਲੋ ਇੱਕ ਪੈਟਰਨ ਥੋੜ੍ਹਾ ਹੋਰ ਸਮਝਾ ਦਿਓ ਪ੍ਰਸਮਜੀਤ ਸਿੰਘ, ਇੱਕ ਪੈਟਰਨ ਥੋੜ੍ਹਾ ਹੋਰ ਸਮਝਾ ਦਿਓ। ਜਿਵੇਂ ਮੁਲਤਾਨੀ ਕਾਂਡ ਵਿੱਚ ਹੋਇਆ ਵਾਅਦਾ ਮਾਫ ਗਵਾਹ ਉੱਥੇ ਬਣੇ ਆ, ਇੱਥੇ ਵਾਅਦਾ ਮਾਫ ਗਵਾਹ ਬਣਨ ਦੀ ਅਰਜ਼ੀ ਦਾਖਲ ਹੈ, 15 ਸਤੰਬਰ ਨੂੰ ਫੈਸਲਾ ਹੋ ਜਾਵੇਗਾ ਜਾਂ ਅੱਗੇ ਹੋ ਜਾਵੇਗਾ, ਫੈਸਲਾ ਉਹ ਪੈਂਡਿੰਗ ਪਿਆ ਹੈਗਾ। ਸਰ ਸਵਾਲ ਇਹ ਹੈ ਪ੍ਰਸਮਜੀਤ ਸਿੰਘ ਕਿ ਜਿਸ ਤਰੀਕੇ ਨਾਲ ਇਹ ਵਾਅਦਾ ਮਾਫ ਗਵਾਹ ਬਣਾਏ ਜਾ ਰਹੇ ਹੈ ਉੱਥੋਂ ਇਹ ਲੱਗਦਾ ਪਿਆ ਕਿ ਇੱਕ ਸਕ੍ਰਿਪਟ ਹੈ ਜਿਹੜੀ ਉਹ ਇਸ ਤਰੀਕੇ ਨਾਲ ਲਿਖੀ ਜਾ ਰਹੀ ਹੈ ਕਿ ਸੁਮੇਧ ਸੈਣੀ ਮੁਲਤਾਨੀ ਕਾਂਡ ਵਿੱਚ ਇਹੋ ਜਿਹਾ ਫਸ ਚੁੱਕਿਆ ਕਿ ਹੁਣ ਉਸਨੂੰ ਇੱਕ ਦੋ ਹੋਰ ਜਿਹੜੇ ਮਾਮਲੇ ਹੈਗੇ ਆ, ਮਾਮਲੇ ਤਾਂ ਬਹੁਤ ਸਾਰੇ ਆ, ਉਹਨਾਂ ਮਾਮਲਿਆਂ ਵਿੱਚ ਵੀ ਉਸ ਨੂੰ ਇਸ ਤਰ੍ਹਾਂ ਸ਼ਿਕੰਜਾ ਕੱਸ ਦਿੱਤਾ ਜਾਵੇ ਕਿ ਬਾਕੀ ਹੋਰ ਕਿਸੇ ਦਾ ਨਾਮ ਨਾ ਆਵੇ? ਕਿੰਨੇ ਹੁਣ ਤੀਕਰ ਬਚਾਇਆ, ਕਿੰਨੇ ਇਸ ਨੂੰ ਇੱਥੋਂ ਤੱਕ ਬਚਾਇਆ? ਪ੍ਰਸਮਜੀਤ ਸਿੰਘ,
ਨਹੀਂ ਨਹੀਂ ਇਹ ਤਾਂ ਦੇਖਣ ਨੂੰ ਹੀ ਲੱਗਦਾ ਹੀ ਆ ਪਰ ਹੁਣ ਇਹ ਪਤਾ ਨੀ ਦਿੱਲੀ ਵਾਲੀ ਜਿਹੜੀ ਤਾਕਤ ਆ ਉਹ ਕਿੱਧਰ ਨੂੰ ਆਪਣਾ ਭਾਰ ਪਾਉਂਦੀ ਆ ਇੱਥੇ ਵਾਲੀਆਂ ਤਾਕਤਾਂ ਤੇ ਜਿਹੜਾ ਰਸਤਾ ਸਾਫ਼ ਨਜ਼ਰ ਆ ਹੀ ਰਿਹਾ ਆ ਕਿ ਉਹ ਇਸ ਕੇਸ ਤੇ ਜਿੰਨੀ ਵੀ ਵੱਧ ਤੋਂ ਵੱਧ ਰਾਜਨੀਤਿਕ ਮਾਈਲੇਜ ਲਈ ਜਾ ਸਕਦੀ ਆ ਉਹ ਲੈਣ ਲਈ ਹੈਗੇ ਆ ਔਰ ਰਾਜਨੀਤਿਕ ਮਾਈਲੇਜ ਇਹ ਮਿਲੂਗੀ ਵੀ ਔਰ ਮੈਂ ਇਹ ਵੀ ਦੱਸ ਦਿਆਂ ਕਿ ਜੇ ਕੁਛ ਨਾ ਕਰ ਸਕੇ ਦਿੱਲੀ ਵਾਲੇ ਉਲਟਾ ਕੈਪਟਨ ਅਮਰਿੰਦਰ ਸਿੰਘ ਤੇ ਭਾਰੀ ਪੈ ਗਏ ਤਾਂ ਫਿਰ ਇਹਦਾ ਖਮਿਆਜਾ ਵੀ ਓਡਾ ਹੀ ਵੱਡਾ ਹੋਊਗਾ ਕਿਉਂਕਿ ਹੁਣ ਇਹ ਇੱਕ ਕੇਸ ਨਹੀਂ ਹੁਣ ਦੋ ਜੋੜਤੇ ਆ ਤੇ ਉਹਦਾ ਦੂਜੇ ਤੇ ਵੀ ਅਸਰ ਹੋਊਗਾ ਵੀ ਉੱਥੇ ਬਿਲਕੁਲ ਇਸ ਤਰ੍ਹਾਂ ਹੀ ਹੋਊਗਾ ਪਰ ਜਿਸ ਢੰਗ ਨਾਲ ਅੱਜ ਦੀ ਤਰੀਕ ਦੇ ਵਿੱਚ ਜੋ ਦੇਖਣ ਨੂੰ ਮਿਲਿਆ ਜਦੋਂ ਮੈਨੂੰ ਇਹ ਪਤਾ ਆਪਾਂ ਅਖਬਾਰਾਂ 'ਚ ਪੜ੍ਹਿਆ ਤੁਸੀਂ ਵੀ ਪੜ੍ਹਿਆ ਇਸੇ ਕਰਕੇ ਅਸੀਂ ਡਿਬੇਟ ਕਰ ਹੀ ਰਹੇ ਹਾਂ ਕਿ ਐਡੇ ਵੱਡੇ ਜਿਹੜੇ ਇੱਕ ਕੇਸ ਨੂੰ ਅਹਿਮ ਕੇਸ ਨੂੰ ਜਿਹਦੇ ਸਾਰਾ ਪੰਜਾਬ ਜਿਹੜਾ ਅੱਜ ਤੱਕ ਇੰਤਜ਼ਾਰ ਕਰ ਰਿਹਾ ਕਿ ਕਦੋਂ ਫੈਸਲਾ ਹੁੰਦਾ ਉਹਦੇ ਵਿੱਚ ਇੱਕ ਅਹਿਮ ਅੱਜ ਟਰਨਿੰਗ ਪੁਆਇੰਟ ਹੈਗਾ ਆ ਕਿ ਬਿਲਕੁਲ ਹੀ ਪੋਲੀਟੀਕਲ ਬੰਦੇ ਬਾਹਰ ਕਰਤੇ ਤੇ ਸਾਰੇ ਦਾ ਸਾਰਾ ਭਾਂਡਾ ਐਕਚੁਅਲੀ ਜਿਹੜਾ ਸੁਮੇਲ ਸੈਣੀ ਦੇ ਸਿਰ ਤੇ ਭੱਜ ਗਿਆ ਆ ਤੇ ਬਾਕੀ ਉਮਰਾ ਨੰਗਲ ਤੇ ਨਾਲ ਜਿਹੜਾ ਜੋੜੀ ਗਿਆ ਆ ਕਿਉਂਕਿ ਉਹਦੇ ਕਰਕੇ ਜੇ ਉਹ ਦੋਵਾਂ ਦੇ ਨਹੀਂ ਜੋੜਨਗੇ ਤੇ ਫਿਰ ਥੱਲੇ ਵਾਲਾ ਜਿਹੜਾ ਪ੍ਰਦੀਪ ਸਿੰਘ ਆ ਇੰਸਪੈਕਟਰ ਕਿਵੇਂ ਬਚੂਗਾ ਹੁਣ ਇਸੇ ਤਰੀਕੇ ਨਾਲ ਇਹ ਗੱਲ ਠੀਕ ਹੈ ਤੁਹਾਡੀ ਇਹ ਟੈਕਨੀਕਲੀ ਜਿਹੜਾ ਇਹਨਾਂ ਨੇ ਕਿੰਗਰਾ ਸਾਹਿਬ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੋ ਫਾਇਦਾ ਨਹੀਂ ਫਾਇਦਾ ਨੁਕਸਾਨ ਉਹਨਾਂ ਨੂੰ ਦੱਸਿਆ ਜਾਊਗਾ ਇਹ ਕੁੰਵਰ ਵਿਜੇ ਪ੍ਰਤਾਪ ਨੂੰ ਵੀ ਦੱਸਿਆ ਜਾਊਗਾ ਕੋਈ ਇੱਥੇ ਬਾਗੀ ਨਹੀਂ ਆ ਕੋਈ ਇੱਥੇ ਇੰਜ ਨਾ ਸਮਝੋ ਕਿ ਬਿਲਕੁਲ ਕਾਨੂੰਨ ਦੇ ਨੱਕ ਦੀ ਸੇਧ ਵਿੱਚ ਸਾਰਾ ਕੁਝ ਚੱਲਦਾ ਹਾਂ ਕੁਛ ਜਿਹੜੇ ਬੰਦੇ ਆ ਉਹ ਬਹੁਤ ਜ਼ਿਆਦਾ ਕੰਪਰੋਮਾਈਜ਼ ਨਹੀਂ ਕਰਦੇ ਘੱਟ ਕਰਦੇ ਆ ਕੁਛ ਸਿੱਧਾ ਹੀ ਤਿਆਰ ਹੀ ਬੈਠੇ ਹੁੰਦੇ ਆਪ ਹੀ ਕਹਿੰਦੇ ਆ ਜੀ ਮੈਂ ਤੇ ਤਿਆਰ ਹੀ ਬੈਠਾ ਜੋ ਮਰਜ਼ੀ ਕਰਵਾ ਲਓ ਜਿੱਥੇ ਮਰਜ਼ੀ ਦਸਤਖਤ ਕਰਵਾ ਲਓ ਇਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਜੋ ਰਿਪੋਰਟ ਜਿਸ ਤਰੀਕੇ ਦੀ ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਜੇ ਇਸ ਗੱਲ ਦੀ ਵਜ਼ਾਹਤ ਹੋ ਗਈ ਹੈ ਤਾਂ ਇਹ ਮੈਂ ਇਸ ਕਰਕੇ ਬਹੁਤ ਵੱਡਾ ਇਸ ਗੱਲ ਨੂੰ ਟਰਨਿੰਗ ਪੁਆਇੰਟ ਮੰਨਦਾ ਆ ਕਿ ਜੇ ਉਹ ਵੀ ਇਹਨੂੰ ਬਾਹਰ ਕੱਢਦਾ ਤੇ ਉਹਨਾਂ ਦੀ ਇੱਕ ਆਪਣੀ ਕ੍ਰੈਡੀਬਿਲਟੀ ਹੈਗੀ ਆ ਇਹਦਾ ਮਤਲਬ ਆ ਕਿ ਇਹਦੇ ਪਿੱਛੇ ਜਿਹੜਾ ਖਿਚੜੀ ਪੱਕ ਰਹੀ ਆ ਉਹ ਕਾਫੀ ਰਾਜਨੀਤਿਕ ਖਿਚੜੀ ਸਵਾਦੀ ਜਿਹੜੀ ਆ ਪਕਾਈ ਜਾ ਰਹੀ ਤੁਸੀਂ ਕੁੰਵਰ ਵਿਜੇ ਪ੍ਰਤਾਪ ਤੇ ਵੀ ਕੁਐਸਚਨ ਮਾਰ ਖੜਾ ਕਰ ਰਹੇ ਹੋ ਬਿਲਕੁਲ ਨਹੀਂ ਕਰ ਰਿਹਾ ਮੈਂ ਤੇ ਕਹਿ ਰਿਹਾ ਕਿ ਜਿਹੜਾ ਆ ਜੇ ਉਹਨਾਂ ਦੇ ਰਾਹੀਂ ਕੁਛ ਆਉਂਦਾ ਉਹਨਾਂ ਦੀ ਆਪਣੀ ਕ੍ਰੈਡੀਬਿਲਟੀ ਆ ਹਾਂ ਇਹ ਜੇ ਕੱਲ ਨੂੰ ਇਹਦੇ ਉਲਟ ਪੈ ਜਾਂਦਾ ਕੁਛ ਗੱਲ ਇਹੋ ਜਿਹੀ ਜਿਸ ਤਰ੍ਹਾਂ ਇਹ ਕਹਿ ਰਿਹਾ ਕਿ ਆ ਕੇ ਸੁਮੇਲ ਸਿੰਘ ਸੈਣੀ ਵੀ ਕੁਝ ਕਹਿ ਦਿੰਦਾ ਜਾਂ ਉਹ ਕੋਈ ਡਾਕੂਮੈਂਟਰੀ ਐਵੀਡੈਂਸ ਲਿਆਉਂਦਾ ਕਿਉਂਕਿ ਆਫਟਰ ਆਲ ਵਿਜੀਲੈਂਸ 'ਚ ਬੰਦਾ ਰਿਹਾ ਪੁਲਿਸ ਦਾ ਟ੍ਰੇਨਡ ਅਫਸਰ ਹੈਗਾ ਤਾਂ ਫਿਰ ਕੁਦਰਤੀ ਹੈ ਕੁੰਵਰ ਵਿਜੇ ਪ੍ਰਤਾਪ ਤੇ ਵੀ ਇਹ ਛਿੱਟਾ ਤੇ ਪਊਗਾ ਹੀ ਪਊਗਾ ਪਰ ਸਮਝੀ ਸੇ ਇੱਕ ਥੋੜ੍ਹਾ ਜਿਹਾ ਹੋਰ ਕਲੈਰੀਫਾਈ ਕਰ ਦਿਓ ਤੁਸੀਂ ਦਿੱਲੀ ਵਾਲੇ ਕਹਿ ਕਹਿ ਕੇ ਗੋਲਮੋਲ ਘੁੰਮਦੇ ਪਿਓ ਸਿੱਧਾ ਕਰ ਦਿਓ ਨਾ ਗੱਲ ਨਹੀਂ ਹੁਣ ਜਿਹੜਾ ਸੀਬੀਆਈ ਦਾ ਕੇਸ ਹੈ ਸਿੱਧਾ ਮੈਂ ਇਹ ਕਰਦਾ ਉਹ ਕਿੱਥੇ ਕਿੰਨੀ ਚਿਰ ਦਾ ਪਿਆ ਹੋਇਆ ਸੀਗਾ ਉਹ ਤੇ ਦਿੱਲੀ ਵਾਲਿਆਂ ਨੇ ਸੀਬੀਆਈ ਤੇ ਕਿਹਦਾ ਤੋਤਾ ਆ ਕਬੂਤਰ ਆ ਮੈਨੂੰ ਚਿੜੀ ਆ ਇਹ ਨਹੀਂ ਮੈਨੂੰ ਪਤਾ ਸੁਪਰੀਮ ਕੋਰਟ ਕਹਿੰਦੀ ਆ ਕਿ ਉਹ ਤੋਤਾ ਵਾ ਉਹ ਪਿੰਜਰੇ 'ਚ ਪਾਇਆ ਹੋਇਆ ਤੇ ਉਹ ਜਿਸ ਤਰ੍ਹਾਂ ਇੱਕ ਕੱਢਦੇ ਹੁੰਦੇ ਕਿਸੇ ਦੀ ਪੁੜੀ ਨਹੀਂ ਕੱਢਦੇ ਹੁੰਦੇ ਤੋਤਾ ਜਿਹੜਾ ਕਿਸਮਤ ਦੱਸਦਾ ਉਹਨੇ ਹੁਣ ਸੁਮੇਲ ਸੈਣੀ ਦੀ ਉਹਨੇ ਵੀ ਇਹ ਸਾਰੇ ਕੋਇਨਸੀਡੈਂਸ ਨਹੀਂ ਹੋ ਸਕਦੇ ਨਾ ਕਿ ਉਧਰ ਵਾਅਦਾ ਮਾਫ ਬਣ ਗਏ ਇਸ ਫਰੀਦਕੋਟ ਵਾਲੇ ਕੇਸ 'ਚ ਬਰਗਾੜੀ ਵਾਲੇ 'ਚ ਵੀ ਵਾਅਦਾ ਮਾਫ ਬਣ ਗਏ ਉਧਰ ਸੀਬੀਆਈ ਵੀ ਐਕਟਿਵ ਹੋ ਗਈ ਉਹਨੇ ਤੋਤੇ ਨੇ ਵੀ ਆਪਣੀ ਪਰਚੀ ਜਿਹੜੀ ਸੁਮੇਲ ਸੈਣੀ ਦੀ ਕੱਢਤੀ ਸਾਰਾ ਕੁਝ ਇਕੱਠਾ ਚੱਲ ਪਿਆ ਇਹਦਾ ਮਤਲਬ ਕਿੱਥੇ ਨਾ ਕਿਤੇ ਕੋਈ ਨਾ ਕੋਈ ਪਲੈਨਿੰਗ ਵੱਡੀ ਹੋ ਰਹੀ ਹੈ ਹਾਂ ਪ੍ਰਸਮ ਜੀ ਤੁਸੀਂ ਤੋਤਾ ਪਰਚੀਆਂ ਤੇ ਪੰਡਤਾਂ ਦੀ ਬੜੀ ਗੱਲ ਕਰੀ ਜਾਂਦੇ ਹੋ ਹਰਦੀਪ ਸਿੰਘ ਕਿੰਗਰਾ ਸਰ ਸਰ ਸਵਾਲ ਬੜਾ ਸਧਾਰਨ ਆ ਤੁਹਾਡੇ ਅੱਗੇ ਤੁਸੀਂ ਮੈਨੂੰ ਲੱਗਦਾ ਸ਼ਾਇਦ ਜੇ ਪਾਰਟੀ ਲਾਈਨ ਨਾ ਹੁੰਦੀ ਸ਼ਾਇਦ ਤੁਸੀਂ ਐਡਮਿਟ ਵੀ ਕਰ ਜਾਂਦੇ ਸਰ ਇਹ ਦਿੱਲੀ ਵਾਲੇ ਸਾਰਾ ਕੁਝ ਤੈਅ ਕਰਦੇ ਪਏ ਆ ਕੀ ਹੋਣਾ ਜਾਂ ਇੱਥੋਂ ਦੀ ਐਸਆਈਟੀ ਇੱਥੋਂ ਦੀ ਸਰਕਾਰ ਤੈਅ ਕਰਦੀ ਪਈ ਆ ਕੀ ਹੋ ਰਿਹਾ ਦੇਖੋ ਦਿੱਲੀ ਵਾਲੇ ਕੁਝ ਨਹੀਂ ਤੈਅ ਕਰ ਸਕਦੇ ਮੈਂ ਤੁਹਾਨੂੰ ਦੱਸਾਂ ਇਹਦੇ ਵਿੱਚ ਪ੍ਰਦੀਪ ਕੁਮਾਰ ਜਿਹੜਾ ਜਾਂ ਪ੍ਰਦੀਪ ਸਿੰਘ ਜਿਹੜਾ ਉਹ ਬਹੁਤ ਛੋਟਾ ਮੁਲਾਜ਼ਮ ਹੈ ਤੁਹਾਨੂੰ ਲੱਗਦਾ ਹੈ ਉਹ ਐਸਐਸਪੀ ਦਾ ਰੀਡਰ ਹੈ ਐਸਪੀ ਦਾ ਰੀਡਰ ਹੈ ਐਸਐਸਪੀ ਨਾਂ ਦੀ ਕੋਈ ਪੋਸਟ ਨਹੀਂ ਹੁੰਦੀ ਪੰਜਾਬ ਨੇ ਜ਼ਬਰਦਸਤੀ ਕ੍ਰੀਏਟ ਕੀਤੀ ਹੈ ਕਾਡਰ ਦੇ ਵਿੱਚ ਕੋਈ ਪੋਸਟ ਨਹੀਂ ਹੈਗੀ ਸੋ ਇਸ ਕਰਕੇ ਉਹ ਐਸਪੀ ਦਾ ਰੀਡਰ ਹੈ ਉਹਦਾ ਨਾ ਤਾਂ ਸੰਪਰਕ ਹੋਮ ਮਿਨਿਸਟਰ ਨਾਲ ਹੋ ਸਕਦਾ ਨਾ ਉਹਦਾ ਸੰਪਰਕ ਜਿਹੜਾ ਉਹ ਡੀਜੀਪੀ ਨਾਲ ਹੋ ਸਕਦਾ ਨਾ ਉਹਦਾ ਸੰਪਰਕ ਮੁੱਖ ਮੰਤਰੀ ਨਾਲ ਹੋ ਸਕਦਾ ਉਹਨੇ ਆਪਦੀ 18 ਪੇਜ ਦੀ ਸਟੇਟਮੈਂਟ ਦੇ ਵਿੱਚ ਕੀ ਕਿਹਾ ਹੈਗਾ ਉਹਦੀ ਪੂਰੀ ਸਟੇਟਮੈਂਟ ਬਾਹਰ ਆ ਜਾਣ ਦਿਓ ਉੱਥੋਂ ਪਤਾ ਲੱਗੇਗਾ ਕਿ ਉਹ ਉਮਰਾ ਨੰਗਲ ਤੇ ਡੀਜੀਪੀ ਸੁਮੇਲ ਸੈਣੀ ਦੇ ਉੱਤੇ ਕੀ ਦੋਸ਼ ਲਾ ਰਿਹਾ ਹੈ ਕੀ ਉਹ ਇਹ ਦੋਸ਼ ਲਾ ਰਿਹਾ ਕਿ ਚਰਨਜੀਤ ਸ਼ਰਮਾ ਨੂੰ ਡਾਇਰੈਕਟ ਆਰਡਰ ਦਿੱਤੇ ਇਹਨਾਂ ਨੇ ਗੋਲੀ ਚਲਾਉਣ ਦੇ ਜੇ ਸੁਮੇਧ ਸੈਣੀ ਤੇ ਪਰਮਰਾਜ ਉਮਰਾ ਨੰਗਲ ਨੇ ਡਾਇਰੈਕਟ ਆਰਡਰ ਦਿੱਤੇ ਜਿਹਦੇ ਵਾਸਤੇ ਰੀਡਰ ਜਿਹੜਾ ਪ੍ਰੀਵੀ ਹੈ ਜੇ ਪ੍ਰਦੀਪ ਸਿੰਘ ਪ੍ਰੀਵੀ ਹੈ ਤਾਂ ਯਾਦ ਰੱਖਿਓ ਜੇ ਪਰਮਰਾਜ ਉਮਰਾ ਨੰਗਲ ਨੇ ਤੇ ਸੁਮੇਧ ਸਿੰਘ ਸੈਣੀ ਨੇ ਆਪਦੀ ਜਾਨ ਬਚਾਉਣੀ ਹੈ ਤਾਂ ਫਿਰ ਉਹ ਸਿਆਸੀ ਆਪਦੇ ਬੌਸਾਂ ਦੇ ਨਾਂ ਲੈਣਗੇ ਤੇ ਜੇ ਉਹਨਾਂ ਦੀ ਗੱਲ ਸੁਸਾਈਡ ਕਰਨਾ ਚਾਹੁੰਦੇ ਆ ਦੇ ਆਰ ਮੋਸਟ ਵੈਲਕਮ ਫਿਰ ਤੁਸੀਂ ਤੇ ਮੈਂ ਕੀ ਕਰ ਸਕਦੇ ਹਾਂ ਜੇ ਫਰਜ਼ ਕਰ ਲਓ ਸੈਣੀ ਕਹਿੰਦਾ ਵੀ ਸਾਰੇ ਦੀ ਸਾਰੀ ਜ਼ਿੰਮੇਵਾਰੀ ਮੈਂ ਲੈ ਕੇ ਮਰ ਜੂੰਗਾ ਜਾਂ ਸਾਰੇ ਦੀ ਸਾਰੀ ਜ਼ਿੰਮੇਵਾਰੀ ਲੈ ਕੇ ਮੈਂ ਕਹਿ ਦੋ ਜੂੰਗਾ ਉਮਰਾ ਨੰਗਲ ਕਹਿੰਦਾ ਮੈਂ ਸਾਰੀ ਜ਼ਿੰਮੇਵਾਰੀ ਲੈ ਕੇ ਕਹਿ ਦੋ ਜੂੰਗਾ ਦੈਨ ਨੋਬਡੀ ਕੈਨ ਸਟਾਪ ਕੋਰਟ ਜਿਹੜੀਆਂ ਕਚਹਿਰੀਆਂ ਨੇ ਉਹ ਤਾਂ ਬਿਆਨਾਂ ਦੇ ਉੱਤੇ ਤੇ ਗਵਾਹਾਂ ਦੇ ਉੱਤੇ ਕੰਮ ਕਰਦੀਆਂ ਨੇ ਜੇ ਕੱਲ ਨੂੰ ਪ੍ਰਦੀਪ ਕਹਿੰਦਾ ਕਿ ਉਮਰਾ ਨੰਗਲ ਨੇ ਗੋਲੀ ਚਲਾਈ ਹੈ
प्रदीप कहता कि सुमेध सैनी ने ऑर्डर दिए है आ मेरे को सबूत है दोनों जने मन जाते हैं तो फिर दोनों गुनाहगार है तो डेकन शील्ड ये कांग्रेस पार्टी कितों बच आ गई क्योंकि जे जे सुमेद सिंह सैनी कल अपने बयान च कह दिता है कि मैंने रात को 2 बजे प्रकाश सिंह बादल ने कहा भी ए कर दौ तो कहना मैं उमें करता फिर तुम ये गल जी रौला पा सकते हो सो इस करके सानू ये चीज़ा देखनिया पैनिया इनू बिना वजह तो हवा ना दो ये मैं तुम्हें अगे भी कह चुके हाँ जिहड़ी पोलीटिकल पार्टी अकाली दल है कांग्रेस है आम आदमी पार्टी है जिहड़ी पोलीटिकल पार्टी बरगाड़ी गोलीकांड बरगाड़ी बेअदबी कांड या बहबल कला गोलीकांड दे विच सियासी तौर दे उत्ते हेराफेरी करन दी कोशिश करेगी उहदा पंजाब दे विच कोई फ्यूचर नहीं है भावें वह कांग्रेस करे ये याद रखियो मेरी गल क्योंकि जिहड़ियां हेराफेरियां ने इहनां दीआं एडियां वड्डियां केसां दे विच उह लोकां नूं पता लग जांदियां तुहानूं ते मैनूं मगरों पता लगणी है लोकां नूं पहलां पता लग जाणी है इस करके जे कांग्रेस ने इस पेदे विच इंसाफ ना कीता तां कांग्रेस विल हैव टू पे लेट मी टेल यू वेरी फ्रैंकली हरदीप सिंह किंगरा प्रदीप सिंह दे वादा मुआफ गवाह बनन ते पिछली सरकार दे नुमाइंदे सर खुश है इस एक्शन ते देखो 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 मैं तुहानूं एक गल दस्सदांगा अजकल सोशल मीडिया का बहुत वड्डा रोल है कॉन्शियस जागाउण वास्ते पुलिस वाले जदों देखते हैं कि बाहरले मुल्कां दे विच पुलिस किस तरह की होंदी है सोशल मीडिया के उत्ते की ट्रीट किया जाता है लोग किस तरह बाइकाट कर देंगे माड़े पुलिस अफसर के लोगों की कॉन्शियस जाग रही है मनो मेरी गल सोसाइटी एक बहुत वड्डी तब्दीली वल जा रही है खास करके सरकारी मुलाजमान की मैं तो सियासत का सवाल किया जागड़ी जागड़ी नहीं जड़ी पिछली जड़ी पिछली सरकार है सर उन्हों का कोई नुमाइंदा नहीं है साढ़े को लेते पिछली सरकार इस एक्शन से सर सैटिस्फाइड है देखो पिछली जो एक बंदा कहता है कि मैं इसका चश्मदीद गवाह मैं वादा बाप गवाह बनना है पिछली सरकार खुश होवे ना होवे उदे नाल की फर्क पैंदा पिछली सरकार हो सकता सारी जिम्मेवार हो निकले तुसी तुसी इस पहला स्टेटमेंट बाहर आउण दियो तुसी इस जिहड़ा सर्कल हैगा इस चैनल नूं सही मानदे हो कि तुसी उस ते मौके ते मौजूद हो जो दे सारा कुछ वापरदा उदों बाद तुसी वादा माफ गवाह बन जाओ ये तुहानूं ठीक लगता निजी तौर ते देखो मैं तुहानूं दस सकिया कि जिहड़ा 164 दे विच वादा माफ गवाह बनदा उह बनदा ही होवे जिहड़ा मौके ते मौजूद होवे ਉਨੇ ਕ੍ਰਾਈਮ ਹੁੰਦਾ ਦੇਖਿਆ ਨਹੀਂ ਨਹੀਂ ਮੈਂ ਤਾਂ ਸਾਰੇ ਪੁੱਛਿਆ ਤੁਹਾਨੂੰ ਇਹ ਚੰਗਾ ਇਹ ਚੰਗੀ ਗੱਲ ਹੈ ਇਹ ਚੰਗਾ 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 ਸਿਸਟਮ ਚੱਲ ਰਿਹਾ ਹੈ ਚੰਗਾ ਚੈਨਲ ਚੱਲ ਰਿਹਾ ਹੈ ਬਿਲਕੁਲ ਜੀ ਦੁਨੀਆ ਦੇ ਵਿੱਚ ਪਹਿਲਾਂ ਤੋਂ ਚੱਲਦਾ ਆਇਆ ਬੜੇ ਬੜੇ ਲੋਕ ਰਾਜਾ ਮਹਾਰਾਜਾ ਦੇ ਅਗੇਂਸਟ ਵਾਦਾ ਮਾਫ ਗਵਾ ਬਣੇ ਆ ਚਲ ਉਹਨਾਂ ਨੂੰ ਸਜ਼ਾ ਮਿਲੀ ਹੈ ਜੋ ਪ੍ਰੈਸ ਸਮਝੀ ਸੀ ਤੁਹਾਡੀ ਟਿੱਪਣੀ ਲੈਣਾ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਸਰ ਇੱਕ ਛੋਟਾ ਠੀਕ ਕਰ ਲਓ ਮੈਂ ਜਾਣਨਾ ਕਿ ਨਹੀਂ ਨਹੀਂ ਮੈਂ ਜਾਣਨਾ ਮੈਂ ਕਿਸੇ ਚੀਜ਼ ਨੂੰ ਪ੍ਰੀਵੀ ਹਾਂ ਮੈਂ ਕਿਤੇ ਜਾਣਨਾ ਕਿ ਮੇਰਾ ਐਸਐਸਪੀ ਕਿਸੇ ਦੇ ਗੋਲੀ ਮਾਰ ਦਿੰਦਾ ਹੈ ਮੈਂ ਤਾਂ ਨਹੀਂ ਮਾਰੀ ਪਰ ਮੈਂ ਉਹਦੇ ਨਾਲ ਆ ਮੈਂ ਵਾਦਾ ਮਾਫ ਗਵਾ ਬਣ ਸਕਦਾ ਕਿ ਇਹਨੇ ਗੋਲੀ ਮਾਰੀ ਹੈ ਵਾਟ ਇਜ਼ ਦੇਅਰ ਇਨ ਇਟ ਚਲੋ ਤਾਂ ਚੰਗੀ ਗੱਲ ਹੈ ਸਮਾਂ ਇਟ ਸ਼ੁੱਡ ਬੀ ਵੈਲਕਮ ਸਟੈਪ ਠੀਕ ਠੀਕ ਹੈ ਕਿਉਂਕਿ ਪੁਲਿਸ ਵਾਲਿਆਂ ਦੇ ਅਗੇਂਸਟ ਇੱਕ ਵਾਦਾ ਮਾਫ ਗਵਾ ਪੁਲਿਸ ਵਾਲੇ ਨਹੀਂ ਬਣ ਕੇ ਤਾਂ ਉਹਨਾਂ ਨੂੰ ਸਜ਼ਾ ਨਹੀਂ ਮਿਲਣੀ ਠੀਕ ਹੈ ਸਰ ਠੀਕ ਹੈ ਇੱਕ ਛੋਟਾ ਜਿਹਾ ਹੋਰ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੱਲਾ ਕੱਲਾ ਪੁਆਇੰਟ ਤੁਹਾਡੇ ਨਾਲ ਸਾਂਝਾ ਕੀਤਾ ਜਾ ਸਕੇ ਜੋ ਜੋ ਤੁਹਾਡੇ ਸਵਾਲ ਮਨ ਦੇ ਵਿੱਚ ਹੈ ਕਿ ਉਹਨਾਂ ਸਵਾਲਾਂ ਦਾ ਨਿਤਾਰਾ ਇਹਨਾਂ ਤੋਂ ਕਰਵਾਇਆ ਜਾਵੇ ਵਾਪਸ ਆ ਰਹੇ ਹਾਂ ਬਹਿਬਲ ਕਲਾ ਗੋਲੀਕਾਂਡ ਵਿੱਚ ਸੈਣੀ ਦੀ ਐਂਟਰੀ ਦਾ ਸਿਆਸੀ ਮਤਲਬ ਕਿ ਰਸਮਨਜੀਤ ਸਿੰਘ ਤੁਸੀਂ ਕੀ ਕਹਿਣਾ ਚਾਹ ਰਹੇ ਸੀ ਕਿ ਵਾਦਾ ਮਾਫ ਗਵਾ ਤੇ ਬਿਲਕੁਲ ਦੇਖੋ ਮੈਨੂੰ ਤਾਂ ਐਂ ਲੱਗਦਾ ਕਿ ਤਿੰਨਾਂ ਧਿਰਾਂ ਨੇ ਦਿੱਲੀ ਨੇ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਇਹਨਾਂ ਨੂੰ ਜੋ ਅੱਜ ਦੀ ਰੇਟ ਦੇ ਵਿੱਚ ਚੱਲ ਰਿਹਾ ਤਿੰਨਾਂ ਹੀ ਸੁਮੇਧ ਸੈਣੀ ਦੇ ਕੇਸਾਂ ਵਿੱਚ ਉਹ ਤਿੰਨਾਂ ਧਿਰਾਂ ਨੂੰ ਹੀ ਫਾਇਦਾ ਹੈ ਤਿੰਨਾਂ ਧਿਰਾਂ ਨੂੰ ਫਾਇਦਾ ਇਸ ਕਰਕੇ ਮੈਂ ਕਹਿੰਦਾ ਹਾਂ ਕਿ ਜੇ ਅਕਾਲੀ ਦਲ ਜਿਸ ਤਰ੍ਹਾਂ ਬੀਜੇਪੀ ਦੇ ਅਲਾਇੰਸ ਵਿੱਚ ਰਹਿੰਦਾ ਜਿਹੜਾ ਕਿ ਅੱਜ ਦੀ ਡੇਟ ਦੇ ਵਿੱਚ ਬਿਲਕੁਲ ਰਹਿਣ ਦੀ ਉਮੀਦ ਲੱਗਦੀ ਆ ਕੋਈ ਉਹ ਟੁੱਟ ਕੇ ਉਹਨਾਂ ਨੂੰ ਨਾ ਬੀਜੇਪੀ ਨੂੰ ਫਾਇਦਾ ਹੈ ਅਤੇ ਨਾ ਅਕਾਲੀ ਦਲ ਨੂੰ ਫਾਇਦਾ ਜੇ ਇਹ ਗੱਲ ਹੋਵੇ ਤੁਸੀਂ ਆਪ ਇਮੈਜਿਨ ਕਰੋ ਵੀ ਇੱਕ ਕੇਸ ਕਿੰਗਰਾ ਜੀ 29 ਸਾਲ ਪੁਰਾਣਾ ਦੱਬਿਆ ਪਿਆ ਕਿਤੇ ਹੈ ਹੀ ਨਹੀਂ ਪੁੱਟ ਕੇ ਲੈਣ ਦਾ ਇੱਕ ਕੇਸ 26 ਸਾਲ ਪੁਰਾਣਾ CBI ਦਾ ਦੱਬਿਆ ਪਿਆ ਸਾਰਾ ਸੈੱਟ ਸੁੱਟ ਹੋਇਆ ਕਿਤੇ ਕੋਈ ਪਤਾ ਹੀ ਨਹੀਂ ਉਹ ਵੀ ਹਰਾ ਹੋ ਗਿਆ ਇਹਨੂੰ ਸਾਰੀ ਉੱਥੋਂ ਮਨਜ਼ੂਰੀ ਮਿਲੀ ਹੋਈ ਹੈ ਕਿ ਤੂੰ ਕਿਤੇ ਨਹੀਂ ਪੇਸ਼ ਹੋਣ ਦੀ ਲੋੜ ਹੁਣ ਕਹਿੰਦੇ ਤੂੰ 12 ਅਕਤੂਬਰ ਨੂੰ ਪੇਸ਼ ਹੋ ਹੋਰ ਮਹੀਨੇ ਦੇ ਬਾਅਦ ਇਹ ਇਸੇ ਤਰੀਕੇ ਨਾਲ 5 ਸਾਲ ਇਹ ਕਿ 5 ਸਾਲ ਦਾ ਵਾਅਦਾ ਮਾਫ ਗਵਾ ਪ੍ਰਦੀਪ ਕਿਉਂ ਨਹੀਂ ਬਣਿਆ ਬਈ ਇਹ ਬੰਦੇ ਜਿਹੜੇ ਹੋਣੇ ਆ ਦੂਜੇ ਇੱਕ ਮੁਲਤਾਨੀ ਦੇ ਕੇਸ ਦੇ ਵਿੱਚ ਇਹ 29 ਸਾਲਾਂ ਬਾਅਦ ਹੀ ਵਾਅਦਾ ਮਾਫ ਗਵਾ ਕਿਉਂ ਨਹੀਂ ਬਣੇ ਕਦੋਂ ਦੇ ਰਿਟਾਇਰ ਇੱਕ 17 ਸਾਲਾਂ ਦਾ ਇੱਕ 65-67 ਸਾਲਾਂ ਦਾ ਹੈਗਾ ਆ ਦੋਵੇਂ ਬੰਦੇ ਇਹ ਅੱਜ ਹੀ ਕਿਉਂ ਹੋ ਰਿਹਾ ਸਾਰਾ ਕੁਝ ਬਰਗਾੜੀ ਵਾਲੇ ਕੇਸ ਤੇ ਆਪਾਂ ਸੋਚ ਨਹੀਂ ਸਕਦੇ ਕਿ ਪ੍ਰਦੀਪ ਵੀ ਕਿਤੇ ਵਾਅਦਾ ਮਾਫ ਗਵਾ ਬਣ ਜੂਗਾ ਇਸ ਲਈ ਇਹ ਸਾਰੀਆਂ ਚੀਜ਼ਾਂ ਆਰਕੈਸਟਰਡ ਹੈਗੀਆਂ ਆ ਕਿ ਆਉਣ ਵਾਲੇ ਜਿਹੜੇ 2022 ਆ ਉਹਦੇ ਲਈ ਦੰਗਲ ਦੋ ਧਿਰਾਂ ਦੇ ਵਿੱਚ ਹੋਵੇ ਇੱਕ ਅਕਾਲੀ ਦਲ ਨੂੰ ਬਚਾ ਕੇ ਥੋੜਾ ਤਗੜਾ ਕਰੋ ਤਾਂ ਕਿ ਉਹ ਵੀ ਤੁਹਾਡਾ ਤਗੜਾ ਹੋਵੇ ਦੂਜਾ ਜਿਹੜਾ ਆ ਇਸ ਗੱਲ ਦਾ ਕ੍ਰੈਡਿਟ ਕਾਂਗਰਸ ਨੂੰ ਵੀ ਦੇ ਦਿਓ ਕਿ ਦੇਖੋ ਕਿੱਡਾ ਵੱਡਾ ਜਿਹੜਾ ਦੁਸ਼ਮਣ ਆ ਉਹ ਟੰਗ ਦਿੱਤਾ ਤੇ ਆਮ ਆਦਮੀ ਪਾਰਟੀ ਇੱਥੋਂ ਥੋੜੀ ਜਿਹੀ ਤੇ ਦਰਕਿਨਾਰੇ ਹੋਵੇ ਮੈਨੂੰ ਤੇ ਸਾਰੀ ਗੇਮ ਇਸ ਤਰੀਕੇ ਦੀ ਨਜ਼ਰ ਆ ਰਹੀ ਹੈ ਕਿ ਹਰਦੀਪ ਸਿੰਘ ਕਿੰਗਰਾ ਕੁਝ ਕਹਿਣਾ ਚਾਹੁੰਦੇ ਤੁਸੀਂ ਹਾਂ ਹਾਂ ਬਿਲਕੁਲ ਕਹਿਣਾ ਚਾਹੁੰਦਾ ਦੇਖੋ ਪ੍ਰੋਫੈਸਰ ਸਾਹਿਬ
ਤੁਹਾਡਾ ਵੀ ਇਮੋਸ਼ਨਲ ਅਟੈਚਮੈਂਟ ਆ ਆਮ ਆਦਮੀ ਪਾਰਟੀ ਨਾਲ, ਅਸੀਂ ਵੀ ਬਥੇਰਾ ਉਹਨੂੰ ਖੂਨ ਪਸੀਨਾ ਦਿੱਤਾ, ਆਪਦਾ ਪੈਸਾ ਬਰਬਾਦ ਕੀਤਾ ਜਿਹੜਾ ਸੀਗਾ ਸਾਡੇ ਕੋਲੇ ਆਨਰੇਬਲੀ ਅਰਨਡ ਹਾਰਡ ਵਰਕ ਨਾਲ। ਮੇਰਾ ਕੋਈ ਹੋਰ ਅਟੈਚਮੈਂਟ ਨਹੀਂ ਹੈ। ਲੇਕਿਨ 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 ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਮ ਆਦਮੀ ਪਾਰਟੀ ਦੀਆਂ ਗੱਲਾਂ ਨਾ ਕਰੋ, ਉਹਨਾਂ ਦਾ ਬਹੁਤ ਵੱਡਾ ਫਰਾਡ ਪੰਜਾਬੀ ਸਮਝ ਚੁੱਕੇ ਹੈ। ਜਿੰਨਾ ਆਪਾਂ ਟਰੈਕ ਤੋਂ ਪਾਸੇ ਹੋ ਗਏ, ਕਿੰਗਰਾ ਸਾਹਿਬ ਨਾ ਇਦਾਂ ਨਾ ਕਰੋ, ਕਿੰਗਰਾ ਸਾਹਿਬ ਆਪਾਂ ਟਰੈਕ ਤੋਂ ਪਾਸੇ ਹੋ ਗਏ, ਕਿੰਗਰਾ ਸਾਹਿਬ ਆਪਾਂ ਟਰੈਕ ਤੋਂ ਪਾਸੇ ਹੋ ਗਏ, ਛੱਡੋ ਤੁਸੀਂ ਉਹ ਵਿੱਚ ਨਹੀਂ ਹੈਗੇ। ਹਾਂ ਉਹ ਵਿੱਚ ਨਹੀਂ ਹੈਗੇ, ਆਪਾਂ ਗੱਲ ਕਰਦੇ ਇਹਨਾਂ ਨੇ ਗੱਲ ਕੀਤੀ ਨਾ। ਨਹੀਂ ਨਹੀਂ ਉਹ ਤਾਂ ਸਿੱਧਾ ਕਹਿ ਰਹੇ ਆਮ ਆਦਮੀ ਪਾਰਟੀ ਨੂੰ ਟਰੈਕ ਤੋਂ ਆਊਟ ਕਰਨਾ ਚਾਹੁੰਦੇ ਹੋ ਦੋਨੋਂ ਵੱਡੀਆਂ ਧਿਰਾਂ, ਸਪਸ਼ਟ ਕਹਿ ਰਿਹਾ ਉਹ। ਮੈਂ ਤੁਹਾਨੂੰ ਨਹੀਂ ਨਹੀਂ ਮੈਂ ਤੁਹਾਨੂੰ ਜਿਹੜੀ ਅਸਲੀ ਗੱਲ ਕਰਦਾ ਕਿ ਜੇ ਕੋਈ ਵੀ ਪੋਲੀਟੀਕਲ ਪਾਰਟੀ ਇੱਕ ਵਾਰੀ ਫੇਰ ਦੁਹਰਾਉਣਾਗਾ ਇਹਨਾਂ ਦੋਨਾਂ ਇੰਸੀਡੈਂਟ ਤੋਂ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰੇਗੀ, ਉਹਦੇ ਪੱਲੇ ਕੱਖ ਨਹੀਂ ਪੈਣਾ ਭਾਵੇਂ ਉਹ ਕਾਂਗਰਸ ਹੋਵੇ। ਜੇ ਕੋਈ ਥਿੰਕਿੰਗ ਪ੍ਰੋਸੈਸ ਕਾਂਗਰਸ ਦੇ ਵਿੱਚ ਚੱਲਦਾ ਹੈ ਕਿ ਇਸ ਤਰ੍ਹਾਂ ਆਪਾਂ ਨੂੰ ਸਿਆਸੀ ਫਾਇਦਾ ਹੋ ਸਕਦਾ ਹੈ, ਤਾਂ ਉਹ ਸਿਆਸਤ ਦੇ ਐਕਸਪੀਰੀਅੰਸ ਹੋ ਸਕਦੇ ਆ, ਜ਼ਰੂਰੀ ਨਹੀਂ। ਇੱਕ ਵਾਰੀ ਮੈਨੂੰ ਕਿਸੇ ਨੇ ਕਿਹਾ ਇਹ ਬੰਦੇ ਦਾ 40 ਸਾਲ ਦਾ ਐਕਸਪੀਰੀਅੰਸ ਹੈ, ਮੈਂ ਕਿਹਾ ਇਹਦਾ 40 ਸਾਲ ਦਾ ਐਕਸਪੀਰੀਅੰਸ ਸਪਾਈ ਦੇ ਤੌਰ ਤੇ ਹੈ, ਇਹਦਾ 40 ਸਾਲ ਦਾ ਐਕਸਪੀਰੀਅੰਸ ਡੀਜੀ ਦੇ ਤੌਰ ਤੇ ਨਹੀਂ ਹੈ। ਸੋ ਡੋਂਟ ਕਾਊਂਟ ਦੈਟ। ਚਲੋ ਕਾਂਗਰਸ ਸਾਹਿਬ, ਕਾਂਗਰਸ ਸਾਹਿਬ ਇੱਕ ਸਵਾਲ ਮੈਂ ਸਰ ਤੁਹਾਨੂੰ ਜ਼ਰੂਰ ਕਰਨਾ ਚਾਹੁੰਦਾ ਕਾਂਗਰਸ ਸਾਹਿਬ, ਜੇ ਤੁਹਾਡੇ ਕੋਲ ਜਵਾਬ ਹੋਇਆ ਤਾਂ ਦੇ ਦਿਓ। ਜਦੋਂ ਤੁਹਾਡੀ ਇਸ ਸਰਕਾਰ ਦੀ ਟਨਿਓਰ ਪੂਰੀ ਹੋ ਜੂਗੀ, ਇਸ ਮਾਮਲੇ ਵਿੱਚ ਜਿਹੜੀ ਕਾਰਵਾਈਆਂ ਅੱਗੇ ਪੈ ਜਾਣਗੀਆਂ, ਜੇ ਸਿਰਫ ਖਾਕੀ ਤੱਕ ਇਹ ਮਾਮਲਾ ਸੀਮਤ ਰਹਿੰਦਾ, ਤਾਂ ਕੱਲ੍ਹ ਨੂੰ ਕਾਂਗਰਸ ਸਰਕਾਰ ਪੰਜਾਬ ਦੇ ਲੋਕਾਂ ਤੋਂ ਇਹ ਮਾਫ਼ੀ ਮੰਗੇਗੀ ਕਿ ਅਸੀਂ ਤੁਹਾਨੂੰ ਜੋ ਅਸੀਂ ਤੁਹਾਡੇ ਅੱਗੇ ਵੱਡੇ ਵੱਡੇ ਦਮਗਜ਼ੇ ਮਾਰੇ ਸੀਗੇ ਕਿ ਅਸੀਂ ਉਹਦੇ ਹੋਮ ਮਿਨਿਸਟਰ ਤੱਕ ਪਹੁੰਚ ਜਾਵਾਂਗੇ, ਅਸੀਂ ਨਹੀਂ ਪਹੁੰਚ ਸਕੇ, ਸਾਨੂੰ ਮਾਫ਼ ਕਰ ਦਿਓ, ਕਹੋਗੇ ਕਾਂਗਰਸ ਸਾਹਿਬ, ਤੁਹਾਡੀ ਪਾਰਟੀ ਕਹੂਗੀ? ਮੈਂ ਇਸ ਤੋਂ ਅੱਗੇ ਕਹਿਣਾ, ਕਾਂਗਰਸ ਮਾਫ਼ੀ ਮੰਗੇ ਨਾ ਮੰਗੇ ਇਰਰੈਲੇਵੈਂਟ ਹੋਏਗਾ ਉਹ। ਜੇ ਕਾਂਗਰਸ ਮਾਫ਼ੀ ਮੰਗੇਗੀ ਵੀ ਉਸ ਸਮੇਂ ਤਾਂ ਲੋਕ ਮਾਫ਼ ਨਹੀਂ ਕਰਨਗੇ, ਇਦੋਂ ਅੱਗੇ ਤਾਂ ਨਹੀਂ ਕਹਿ ਸਕਦਾ ਮੈਂ ਕੁਛ। ਜੇ ਕਾਂਗਰਸ ਪਾਰਟੀ ਮਾਫ਼ੀ ਮੰਗੇਗੀ ਲੋਕਾਂ ਤੋਂ, ਤੁਸੀਂ ਤਾਂ ਕਹਿੰਦੇ ਮੰਗੇ ਕਿ ਨਹੀਂ ਮੰਗੇਗੀ, ਮੈਂ ਕਹਿੰਦਾ ਜੇ ਮੰਗ ਵੀ ਲਏਗੀ ਤਾਂ ਲੋਕ ਮਾਫ਼ ਨਹੀਂ ਕਰਨਗੇ। ਇਹ ਐਡਾ ਇਮੋਸ਼ਨਲ ਇਸ਼ੂ ਹੈ ਕਿ ਇਹਦੇ 'ਚ ਇਨਸਾਫ਼ ਕਰਨਾ ਪਵੇਗਾ। ਹੁਣ ਇਨਸਾਫ਼ ਕੀ ਹੈ, ਦੈਟ ਇਜ਼ ਦਾ ਇਸ਼ੂ ਨਾਓ। ਇਨਸਾਫ਼ ਕਾਂਗਰਸ ਸਰਕਾਰ ਇਹਦੇ ਜ਼ਰੂਰ ਕਰੇਗੀ, ਲੇਕਿਨ ਇਨਸਾਫ਼ ਕੀ ਹੈ, ਲੋਕ ਉਹਨੂੰ ਪਰਸੀਵ ਕਿਸ ਤਰ੍ਹਾਂ ਕਰਦੇ ਹੈ, ਦੈਟ ਇਜ਼ ਟੂ ਬੀ ਸੀਨ। ਔਰ ਜੇ ਕੋਈ ਇਹ ਸੋਚਦਾ ਕਿ ਅਸੀਂ ਪੋਲੀਟੀਕਲ ਮਾਸਟਰਸ ਨੂੰ ਬਚਾ ਕੇ ਖਾਕੀ ਵਾਲਿਆਂ ਨੂੰ ਟੰਗ ਕੇ ਇਹਦੇ ਵਿੱਚ ਇਨਸਾਫ਼ ਕਰਾ ਦੇਵਾਂਗੇ ਤੇ ਵੋਟਰਾਂ ਕੋਲੇ ਚਲੇ ਜਾਵਾਂਗੇ, ਆਈ ਥਿੰਕ ਦੈਨ ਦਾ ਪਰਸਨ ਡਸਨਟ ਅੰਡਰਸਟੈਂਡ ਦੀ ਸਾਈਕੀ ਆਫ ਦੀ ਪੰਜਾਬੀ ਪੀਪਲ, ਦੇ ਹੀ ਵਿਲ ਨਾਟ ਬੀ ਪਾਰਟਨ। ਮੈਂ ਵੈਲਕਮ ਕਰਦਾ ਤੁਹਾਡੀ ਇਸ ਸਟੇਟਮੈਂਟ ਦਾ, ਵੈਲਕਮ ਕਰਦਾ ਹਰਦੀਪ ਸਿੰਘ ਅੰਗਰਾ, ਵੈਲਕਮ ਕਰਦਾ ਇਸ ਸਟੇਟਮੈਂਟ ਦਾ। ਰਸਮਜੀਤ ਸਿੰਘ, ਪੰਜਾਬੀਆਂ ਦੀ ਸਾਈਕੀ ਹੈ ਜਿਹੜੀ, ਉਹ ਸਾਈਕੀ ਨੂੰ ਜੇ ਸਮਝਣਾ ਪਊਗਾ ਤਾਂ ਫਿਰ ਸਮਝਣਾ ਇਸ ਤਰੀਕੇ ਨਾਲ ਪਊਗਾ ਕਿ ਜੇ ਤੁਸੀਂ ਪੰਜਾਬੀ ਨਾਲ ਕੋਈ ਵਾਅਦਾ ਕੀਤਾ ਤਾਂ ਉਸ ਨੂੰ ਪੂਰਾ ਕਰਨਾ ਪਊਗਾ, ਖਾਸ ਕਰਕੇ ਇਹ ਭਾਵਨਾਵਾਂ ਵਾਲੇ ਇਸ਼ੂ 'ਤੇ। ਬਾਕੀ ਤਾਂ ਬਹੁਤ ਵਾਅਦਾ ਖਿਲਾਫੀ ਹੋਈ ਹੈ ਪੰਜਾਬੀਆਂ ਦੇ ਨਾਲ, ਬਹੁਤ ਵਾਅਦਾ ਖਿਲਾਫੀ ਹੋਈ ਹੈ ਪੰਜਾਬ ਦੇ ਨਾਲ, ਵਿਤਕਰਾ ਹੋਇਆ ਪੰਜਾਬ ਦੇ ਨਾਲ, ਪਰ ਇਸ ਮਾਮਲੇ 'ਤੇ ਮੈਨੂੰ ਲੱਗਦਾ ਜੋ ਹਰਦੀਪ ਸਿੰਘ ਕਿੰਗਰਾ ਕਹਿ ਰਿਹਾ, ਮੈਨੂੰ ਲੱਗਦਾ ਨਾ ਇਸ ਸਟੇਟਮੈਂਟ ਵਿੱਚ ਵਜ਼ਨ ਹੈਗਾ। ਇਹ ਠੀਕ ਹੈ, ਇਹ ਇੱਕ ਲੈਵਲ 'ਤੇ ਇਹਨਾਂ ਦੀ ਗੱਲ ਦੇ ਵਿੱਚ ਬਿਲਕੁਲ ਹੈ, ਲੋਕ ਇਸ ਗੱਲ 'ਤੇ, ਕਿਉਂਕਿ ਲੋਕਾਂ ਨੇ ਮਨ ਬਣਾ ਲਿਆ, ਲੋਕਾਂ ਨੇ ਕਿਸੇ ਨੂੰ ਜਦੋਂ ਕਲਪਰੇਟ ਬਣਾ ਦਿੱਤਾ ਹੋਵੇ ਆਪਣੀ ਪਰਸੈਪਸ਼ਨ ਦੇ ਵਿੱਚ, ਅਤੇ ਜੇ ਉਹ ਨਾ ਕੋਰਟ ਦੇ ਵਿੱਚ ਜਾ ਕੇ ਪ੍ਰੂਵ ਨਾ ਹੋ ਪਾਏ ਤਾਂ ਉਹਦਾ ਬੈਕਲੈਸ਼ ਤਾਂ ਹੋਊਗਾ। ਮੈਨੂੰ ਪਰ ਇਹ ਸਮਝ ਨਹੀਂ ਆਉਂਦੀ ਕਿ ਫਿਰ ਆਪਣੀ ਕੋਰਟ 'ਤੇ ਕੋਈ ਰਾਜਨੀਤਿਕ ਲੋਕ ਲਾਉਣਗੇ ਨਹੀਂ, ਇਹ ਤਾਂ ਜਿਸ ਤਰ੍ਹਾਂ ਇਹ ਮੇਰੇ ਨਾਲੋਂ ਵੱਧ ਤਾਂ ਇਸ ਗੱਲ ਦੇ ਮਦਈ ਕਿੰਗਰਾ ਸਾਹਿਬ ਹੈਗੇ ਆ ਕਿ ਜਿਸ ਤਰ੍ਹਾਂ ਕੋਰਟ ਦੇ ਵਿੱਚ ਜੋ ਪ੍ਰੂਫ ਹੋਣਗੇ, ਜੇ ਉਹ ਸੁਸਾਈਡ ਕਰਨ ਦਾ ਫੈਸਲਾ ਹੀ ਕਰ ਲੈਣ, ਮਤਲਬ ਮੈਟਾਫਰੀਕਲੀ, ਲਿਟਰਲ ਸੈਂਸ ਵਿੱਚ ਨਹੀਂ ਮੈਟਾਫਰੀਕਲੀ, ਕਿ ਜੇ ਉਹਨਾਂ ਨੇ ਆਪਣਾ ਨੁਕਸਾਨ ਆਪ ਹੀ ਕਰਾਉਣ ਦਾ ਫੈਸਲਾ ਕਰੇ ਹੀ ਲਿਆ, ਅਤੇ ਫਿਰ ਕੋਈ ਬਚਾਊਗਾ ਵੀ ਕਿਵੇਂ, ਫਿਰ ਉਹ ਉੱਥੇ ਸੁਖਬੀਰ ਬਾਦਲ ਤੱਕ ਪਹੁੰਚੋਗੇ ਵੀ ਕਿਵੇਂ? ਅੰਦਰ ਬਿਲਕੁਲ ਅੰਦਰ ਅੰਦਰ ਕੀ ਕਹਿੰਦਾ, ਰਾਜਨੀਤੀ ਹੋਰ ਕੀ ਹੁੰਦੀ ਹੈ। ਇਹ ਵੀ ਹੋ ਸਕਦਾ ਕਿ ਇੱਕ ਵਾਰੀ ਉਹਨੂੰ ਅੰਦਰ ਕਰਕੇ ਕੱਲ ਨੂੰ ਮੁੜ ਕੇ ਚੋਣਾਂ ਤੋਂ ਬਾਅਦ ਉਹਨੂੰ ਵੀ ਲੈ ਆਉਂਦੇ। ਇਸ ਕਰਕੇ ਇਹਦੇ ਬਾਰੇ ਤੁਸੀਂ ਇਹ ਗੱਲ ਕਹਿਣੀ, ਅੱਜ ਦੀ ਤਰੀਕ ਵਿੱਚ ਕੀ ਆ, ਅੱਜ ਦੀ ਤਰੀਕ ਕੀ ਹੁੰਦਾ ਕੀ ਨਹੀਂ ਹੁੰਦਾ, ਪਰ ਜੋ ਓਬਵੀਅਸਲੀ ਜੋ ਵਾਪਰ ਰਿਹਾ, ਜੋ ਸਾਡੇ ਸਾਹਮਣੇ ਮੀਡੀਆ ਰਾਹੀਂ ਤਾਂ ਜਾਂ ਕੋਰਟਾਂ ਰਾਹੀਂ ਆ ਰਿਹਾ, ਕਿ ਇਹ ਬਿਨਾਂ ਰਾਜਨੀਤੀ ਤੋਂ ਪ੍ਰੇਰਿਤ ਨਹੀਂ ਹੈ, ਬਿਲਕੁਲ ਇਹਦੇ 'ਚ ਪੂਰੀ ਦੀ ਪੂਰੀ ਰਾਜਨੀਤੀ ਹੈ। ਇਹ ਆਪਣੇ ਆਪ 'ਚ ਰਾਜਨੀਤੀ ਹੈ ਕਿ ਡੇਢ ਸਾਲ ਅਕਾਲੀ ਦਲ ਨੇ ਇਹਦਾ ਫੈਸਲਾ ਨਹੀਂ ਕਿਸੇ ਦਾ ਕੀਤਾ, ਤੇ 3.5 ਸਾਲ ਤੋਂ ਉੱਪਰ ਟਾਈਮ ਕਾਂਗਰਸ ਨੇ ਨਹੀਂ ਕੀਤਾ, ਕਿਉਂ ਲੈ ਕੇ ਬੈਠੀ ਸੀ ਇੰਨਾ ਚਿਰ? ਇਹ ਨਹੀਂ ਕਿ ਇਹਦਾ ਕੋਈ ਹੋ ਨਹੀਂ ਸੀ ਸਕਦਾ, ਬਿਲਕੁਲ ਹੋ ਸਕਦਾ ਸੀਗਾ, ਇਸੇ ਮੌਕੇ ਲਈ ਲੈ ਕੇ ਬੈਠੀ ਸੀਗੀ। ਹੁਣ ਇਹਦਾ ਕਾਂਗਰਸ ਨੂੰ ਆਉਣ ਵਾਲੇ ਸਮੇਂ 'ਚ ਨੁਕਸਾਨ ਹੁੰਦਾ ਕਿ ਫਾਇਦਾ ਹੁੰਦਾ, ਇਹ ਤੇ ਆਉਣ ਵਾਲਾ ਲੋਕ ਹੀ ਦੱਸਣਗੇ ਜਦੋਂ ਵੋਟਾਂ ਪਾ ਦੇਣਗੇ, ਪਰ ਇਹ ਰਿਸਕ ਲਗਾਤਾਰ ਅਸੀਂ ਕਹਿੰਦੇ ਰਹੇ ਕਿ ਛੇਤੀ ਕਰੋ ਕਾਂਗਰਸ ਨੂੰ, ਕਹਿੰਦੇ ਰਹੇ, ਉਹਨੇ ਨਹੀਂ ਇਹਦਾ ਫੈਸਲਾ ਕੀਤਾ। ਹੁਣ ਉਹ ਆਪਣੇ ਆਪ ਨੂੰ ਇੱਕ ਇਸ ਕਿਸਮ ਦਾ ਰਿਸਕ ਜੂਆ 'ਤੇ ਉਹ ਖੇਲਣਗੇ, ਉਹ ਖੇਲਣ ਲਈ ਮਜਬੂਰ ਵੀ ਹੋਣਗੇ। ਚਲੋ ਬਹੁਤ ਧੰਨਵਾਦ ਪ੍ਰਸਮਜੀਤ ਸਿੰਘ ਤੁਹਾਡਾ, ਹਰਦੀਪ ਸਿੰਘ ਕਿੰਗਰਾ ਤੁਹਾਡਾ ਵੀ ਬਹੁਤ ਧੰਨਵਾਦ। ਅਸੀਂ ਬਹੁਤ ਸਾਰੇ ਸਵਾਲ ਇਹਨਾਂ ਦੋਨਾਂ ਮਹਿਮਾਨਾਂ ਨੂੰ ਕੀਤੇ ਆ, ਅਤੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਸਾਡੇ ਸਾਹਮਣੇ ਪਏ ਆ, ਪਰ ਉਸ ਦੇ ਬਾਵਜੂਦ ਸਾਨੂੰ ਕੋਰਟ ਦੇ ਫੈਸਲੇ ਆ ਉਸ ਦਾ ਇੰਤਜ਼ਾਰ ਕਰਨਾ ਪਵੇਗਾ, ਹਜੇ ਮਾਮਲਾ
होर सारे इस मामले नाल जुड़े हुए जिहड़े सारे केसिस है की है उन्हां दा सानूं इंतजार करना पवेगा। पर इस पूरे मामले दे विच सियासी पिछोकड़ नज़र आ रहा, सियासी भविख नज़र आ रहा, तो सियासी रोड मैप जिस तरीके तैयार किया जा रहा वो सानू सब कुछ नज़र आ रहा। इस करके असी सवाल पूछा सी कि खाकी तो खाकी के खुलासे कर दूगी, खादी की करूगी? खादी जो करेगी असी उसका इंतजार करांगे, पर खाकी ने एक खादी दे लई एक इहो जिहा रोड मैप तैयार कर दिता कि उस दे विच सानू तस्वीर हुणे नज़र आने लग पई कि 2022 की होगा। जो तुहानू कुछ ज़्यादा समझ आए तो कृपा करके साडे नाल वी शेयर कर दिओ। बहुत धन्यवाद।